हाँ जी, अस्सलाम वालेकुम। ये आज फिर असी ये पिंडी ने विच फिरने टुरने पे हाँ, और मैं इस तरह कुछ शक चा होया सड़का ने किनारे तक के ये राजा जी उरी आज फिर खलते हैं। आदत तो मजबूर है अपने जड़ा ना सड़का ते खलते हैं, और मेरा ख्याल है कि इधर एक कैफे जाए और इस कोल ते नहीं किधरे आए। ए तको ए राजा जी असा लभ गए कुरैशी साहब खलते हैं, और इन्हों नाल पूछने फिर तुसा लोगों वावी किसी जगह ते आज फिर सैर कराने वास्ते खड़सा किसी बड़े लिखारी नाल। वालेकुम सलाम राजा जी, आओ जी बैठो जी, आओ आओ आओ। पिछे गड्डी वाला जिहड़ा तंग पिया होना है, ए मैं इन्हां तुसां ने संगियां दस छुड़े कि राजा जी जिहड़े ने ना अज फिर खलते ने, अपनी आदत तो मजबूर होके खलते हैं, और ए जिहड़ा ना मेरा ख्याल है कोयटा कैफे ते ए चाह पीने वास्ते आए न चरसाली। के ख्याल है जी मैडम? अस्सलाम वालेकुम। वालेकुम सलाम, किधर जा रहे हो तुसी? बस मैं जल्दी जल्दी तुसां वाई सास्ते बिठा ली कि के पिछलियां जिहड़ियां गड्डियां हियां ना वो फिर डंबर ते आरन मारना शुरू हो गई गछणियां, इस वास्ते मैं तुसां नाल जल्दी जल्दी बिठाई कि अज मेरा प्रोग्राम नहीं सा कि तुसां नाल खड़ा, फिर तुसां राह च लभी गए हो। राजा जी ये के अल्लाह रानी कुदरत है? अज मैं जा रहा सां ते कम जा रहा। अच्छा, ते तुसी जड़े ना अक्सर दसदे हो ना कि जी पिछली दफा तुसी लै के गए हो ना मैं, हाँ ਹੈ ਬੜੇ ਵੱਡੇ ਰਾਈਟਰ ਕੋਲ ਤੇ ਸ਼ਾਇਰ ਔਰ ਰਾਈਟਰ। ਹਾਂ ਜੀ, ਤੇ ਅੱਜ ਮੈਂ ਤੁਹਾਨੂੰ ਲੈ ਕੇ ਜਾਣਾ। ਅੱਛਾ, ਤੁਸੀਂ ਫ੍ਰੀ ਹੋ? ਕੋਈ ਕੰਮ ਸ਼ਮ ਤੇ ਨਹੀਂ ਹੈ ਤੁਹਾਡਾ? ਮੈਂ ਅਸਲ ਵਿੱਚ ਕਿਸੇ ਕੰਮਿਆਂ ਹੀ ਜੁਲੀ ਹਾਂ, ਬਲਕਿ ਕਿਸੇ ਹਾਂ ਮਿਲਣੇ ਵਾਸਤੇ ਹੀ ਅਚਾਨਕ ਛਾਪਾ ਹੀ ਮਾਰਨਾ ਆ, ਲੇਕਿਨ ਮੈਂ ਹੁਣ ਸੋਚਦੀ ਪਈ ਹਾਂ ਅੱਜ ਕਿਸੇ ਐਸੇ ਬੰਦੇ ਕੋਲ ਜੁਲਣਾ ਜਿਹੜਾ ਤੁਸਾਂ ਨੇ ਵੀ ਸੰਗੀ ਆਣਾ ਸਾਨੇ ਵੀ ਅੱਛੇ ਦੋਸਤ ਹੋਵਣ, ਐਸਾ ਕੋਈ ਬੰਦਾ ਤੁਸਾਂ ਨੇ ਜ਼ਿਹਨ ਵਿੱਚ ਆਇਆ? ਹਾਂ ਨਹੀਂ, ਮੈਂ ਦੱਸਣਾ ਨਾ ਤੁਹਾਨੂੰ, ਅੱਜ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਸਾਂ ਕੀ ਕਰਨਾ ਤੇ ਤੁਹਾਨੂੰ ਮਜ਼ਾ ਆਏਗਾ ਬਿਲਕੁਲ। ਅੱਛਾ ਹਾਂ, ਅੱਛਾ ਚਲੋ ਜੀ, ਤੁਸਾਂ ਨੇ ਆਖਣੇ ਤੇ ਅੱਜ ਸੀ। ਅੱਛਾ ਕੌਣ ਥੋੜਾ ਜਿਹਾ ਕੋਈ ਤਾਰੁਫ ਕੋਈ ਗੈਸਟ ਸ਼ੈਸਟ ਤੇ ਲਾਣ ਦਿਓ ਨਾ, ਕੋਈ ਕਲੂ ਸ਼ਲੂ ਤੇ ਦਿਓ ਨਾ ਰਾਜਾ ਜੀ। ਦੇਖੀਏ ਤੁਸੀਂ ਕਿਹਾ ਸੀ ਨਾ ਉਹ ਤੁਹਾਡੇ ਵੱਡੇ ਅਫਸਰਾਂ ਨਿਗਾਰ ਤੇ ਉਹ ਸਨ, ਇਹ ਵੀ ਉਸੇ ਤਰ੍ਹਾਂ ਦੇ, ਇਹ ਸੀਨੀਅਰ ਹਨ। ਅੱਛਾ, ਤੇ ਅਫਸਰਾਂ ਨਾਲ ਬੜੀ ਮਜ਼ੇ ਗੱਲਾਂ ਕਰਨੇ ਹਨ। ਅੱਛਾ, ਤੇ ਬੜੀ ਮਿੱਠੀਆਂ ਮਿੱਠੀਆਂ ਤੇ ਸੱਚੀ ਸੱਚੀ ਗੱਲਾਂ ਵੀ ਕਰਦੇ ਹਨ। ਅੱਛਾ, ਵੈਸੇ ਇੱਕ ਗੱਲ ਹੈ ਰਾਜਾ ਜੀ, ਇਹ ਜਿਹੜਾ ਬੰਦਾ ਸੱਚੀਆਂ ਗੱਲਾਂ ਕਰਨੇ ਉਹ ਮਿੱਠੀਆਂ ਨਹੀਂ ਕਰ ਸਕਣਾ, ਉਹ ਥੋੜੀ ਸੱਚੀ ਗੱਲ ਆ, ਫਿਰ ਉਹ ਕੁੜਿਆਈ ਜਿਹੜੀ ਹੈ ਨਾ ਉਹ ਬਰਦਾਸ਼ਤ ਕਰਨੀ ਪੈਣੀ। ਉਹਨੇ ਤਾਂ ਫਿਰ ਉਹ ਤੇ ਕਰਨੀ ਪੈਸੀ ਨਾ, ਹੁਣ ਕੀ ਕਰੀਏ ਫਿਰ? ਅੱਛਾ, ਤੁਸੀਂ ਇਥੋਂ ਮੋੜੋ ਨਾ ਰਾਈਟ। ਅੱਛਾ, ਇਹ ਬਸ ਹੈ? ਹਾਂ ਬਸ, ਠੀਕ ਹੈ। ਤੁਸੀਂ ਕੀ ਮੇਰਾ ਦੱਸਣਾ ਨਾ ਹੈ, ਇਹਨਾਂ ਗਲੀਆਂ ਵਿੱਚ ਗੱਡੀ ਬੜਨੀ ਜਿਹੜੀ ਹੈ ਨਾ ਰਾਜਾ ਜੀ, ਕੋਈ ਸਮਝੋ ਕਿ ਡਰਾਈਵਰਾਂ ਦਾ ਇਮਤਿਹਾਨ ਹੈ। ਬਿਲਕੁਲ ਐਸੀ ਹੈ, ਤੇ ਗੱਡੀ ਦੇ ਕੰਡੀਸ਼ਨ ਦਾ ਵੀ ਇਮਤਿਹਾਨ ਹੈ। ਖੋਤੀਆਂ ਘੋੜੀਆਂ ਉਹ ਵੀ ਹਿਲ ਪੈਣੀਆਂ ਨਾ, ਨਿੱਕੀਆਂ ਨਿੱਕੀਆਂ ਰਾਵਾਂ ਤੋਂ ਲੰਘਣ ਵਾਸਤੇ ਡੰਡੀਆਂ ਤੋਂ ਵੀ ਟੁਰ ਕੇ ਪੈਣੀ। ਉਹ ਜੀ ਕਹਾਣੀ ਲਿਖਦੇ ਨੇ ਬੜੀ ਅੱਛੀ, ਤੇ ਇਹ ਵੀ ਕੀ ਦੱਸ ਸਮਝਣੇ ਹੋ, ਸ਼ਾਇਰ ਵੀ ਹਨ? ਸ਼ਾਇਰ ਨਹੀਂ ਹਨ। ਅੱਛਾ, ਸ਼ਾਇਰ ਨਹੀਂ, ਸਿਰਫ ਕਹਾਣੀ ਲਿਖਣਾ ਹੈ ਕਿ ਮਤਲਬ ਨਾਵਲ ਸ਼ਾਵਲ ਲਿਖਣਾ? ਨਾਵਲ ਲਿਖਣੇ ਪਏ, ਅੱਜ ਕੱਲ ਨਾਵਲ ਲਿਖਣੇ ਪਏ ਲੇਕਿਨ ਉਹਨਾਂ ਦੀ ਅਫਸਾਨੇ ਦੀ ਕਿਤਾਬਾਂ ਜੇ ਮਜਮੂਏ ਜਿਹੜੇ ਉਹ ਆ ਚੁੱਕੇ ਨੇ। ਅੱਛਾ, ਤੇ ਸਾਡੇ ਬੜੇ ਪੁਰਾਣੇ ਸੰਗੀ ਦੋਸਤ। ਅੱਛਾ, ਤੇ ਸਾਡੇ ਸੀਨੀਅਰ ਵੀ ਹਨ, ਤੇ ਇਹ ਅੱਜ ਉਹਨਾਂ ਨੂੰ ਅਸਾਂ ਕਿਸੇ ਰੈਸਟੋਰੈਂਟ ਤੇ ਬੁਲਾਇਆ ਬੁਲਾਵਾ ਜਾਂ ਕੀ ਸਮਝਿਆ ਕਿਹੜੇ ਪਾਸੇ? ਨਹੀਂ, ਉਹਨੂੰ ਦੱਸਣਾ ਕੋਈ ਨਹੀਂ ਹੈ ਨਾ, ਚੁੱਪ ਕਰਕੇ ਜਾ ਕੇ ਜਿਹੜਾ ਨਾ ਛਾਪਾ ਪਾ ਸਕਦੇ। ਮਤਲਬ ਉਹਨਾਂ ਨੇ ਕਾਰ ਨਾ ਕਰੋ, ਇਹ ਭਾਬੀ ਹੋਰੀ ਮਤੇ ਅੱਗੂ ਕੋਈ ਡਾਢੇ ਲੱਭ ਗਏ ਤੇ ਫਿਰ ਕੀ ਹੋ ਸੀ? ਉਹ ਤੇ ਫਿਰ ਕੀ ਕਰੀਏ ਅਸੀਂ, ਉਹ ਸਾਨੂੰ ਕੋਈ ਨਹੀਂ ਕਹਿਣਾ ਪੂਰਾ ਨਾ, ਬਸ ਬੈਲ ਮਾਰਾਂਗੇ ਮਿਲ ਜਾਣਗੇ ਤੇ ਠੀਕ ਹੈ। ਅੱਛਾ, ਨਾ ਮਿਲੇ ਤੇ ਹੋਰ ਕਿਸੇ ਪਾਸੇ ਟੁਰ ਪੈ ਟੁਰ ਪਸਾਂ ਫਿਰ ਕੀ? ਚਲੋ ਇਹ ਵੀ ਠੀਕ ਹੈ, ਆਖੋ ਸ਼ਾਇਰ ਅਦੀਬ ਥੋੜੇ, ਔਰ ਖਾਸ ਤੌਰ ਤੇ ਪਿੰਡੀ ਇਸਲਾਮਾਬਾਦਾਂ ਤੇ ਸ਼ਹਿਰੇ ਅਫਸਾਨਾ ਆਖਦੇ ਨਾ ਲੋਕ, ਬਿਲਕੁਲ ਇਸ ਵਾਸਤੇ ਅਫਸਾਨਾ ਨਿਗਾਰਾਂ ਨੀ ਕਮੀ ਨੀ। ਹੋਰ ਕੁਛ ਨਾ ਹੋਇਆ ਰਾਜਾ ਜੀ, ਮਾੜੇ ਹੀ ਅਫਸਾਨੇ ਸੁਣੀ ਕਿੰਨੇ ਉਸੀ ਇਹ ਹੁਣ ਤੁਸੀਂ ਤੁਸੀਂ ਇਹ ਹੁਣ ਸਜ਼ਾ ਨਾ ਲੱਗੀ ਹੋ। ਅੱਛਾ, ਇਹ ਵਾਲਾ ਕੋਈ ਰਾਸ਼ਾ ਵੀ ਦੱਸੋ ਨਾ, ਮੈਂ ਤੁੱਕੇ ਤੇ ਗੱਡੀ ਚਲਾਈ ਵੇਛਣੀ ਆ ਔਰ ਮੈਂ ਗੁੰਮ ਹੀ ਗਿਆ ਸਾਂ। ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ ਨਾ, ਇਸ ਤਰਫ ਕੱਢ ਦਿਓ। ਅੱਛਾ, ਠੀਕ ਹੋ ਗਿਆ, ਠੀਕ ਹੋ ਗਿਆ। ਤੇ ਇਹ ਹੁਣ ਅਸੀਂ ਜਾ ਰਹੇ ਹਾਂ, ਦੇਖੋ ਹੁਣ ਅੱਗੇ ਜਿਹੜਾ ਹੈ ਗਲੀਆਂ ਨੇ, ਔਰ ਤੁਸਾਂ ਪਤਾ ਰਾਜਾ ਜੀ ਅੱਜ ਕੱਲ ਇਹ ਮੋਟਰਸਾਈਕਲਾਂ ਤੇ ਨਿੱਕੇ ਨਿੱਕੇ ਬੱਚੇ ਅੱਛਣੇ,
ਤੇ ਮੋਬਾਈਲ ਸ਼ਵੈਲੀਆਂ ਖਸੀ ਤੇ ਕਿੰਨੀ ਖੜ ਨੇ ਸਹੀ ਕਰਨੇ ਇਹ ਨਾ ਹੋਵੇ ਕਿ ਜੇਬ ਵਿੱਚ ਬੋਝੇ ਚ ਕੱਟ ਖੜਨ ਪਰਸ ਤੇ ਮੋਬਾਈਲ ਵੀ ਨਾਲ ਕਿੰਨੀ ਨੇ ਅੱਲਾ ਖੈਰ ਕਰ ਸੀ ਐ ਮੈਂ ਗੱਡੀਆਂ ਲਾਖ ਲਾਇਆ ਸੀ ਫਿਕਰ ਨਾ ਕਰੋ ਚਲੋ ਠੀਕ ਹੈ ਅੱਲਾ ਨਾ ਅੱਲਾ ਤਾਲਾ ਖੈਰ ਕਰ ਸੀ ਕੋਈ ਗੱਲ ਨਹੀਂ ਅੱਛਾ ਤੇ ਦੇਖਨੇ ਆ ਸੀ ਮੈਡਮ ਬੈਲ ਤੋਂ ਮੈਨੇ ਦੇ ਦੀ ਹੈ ਅੱਛਾ ਅਬ ਦੇਖੇ ਦਾਦਾ ਜੀ ਤੁਸੀਂ ਗਲਤ ਕਰੇ ਨਹੀਂ ਗੱਲ ਤਾਂ ਨਹੀਂ ਬੈਲ ਬੈਲ ਤਾਂ ਇਹ ਹੀ ਲੱਗ ਰਹੀ ਹੈ ਦੋ ਨਾ ਦੇਖੋ ਦੋ ਚ ਕਿਹੜੀ ਇੱਕ ਆਉਂਦੀ ਚਲੋ ਚਲੋ ਤਾਂ ਭਾਜੀ ਫਿਰ ਹੁਣ ਅਸਲਾਮ ਵਾਲੇਕੁਮ ਸਰ ਬੇਟਾ ਠੀਕ ਹੋ ਆ ਜਾਏ ਜੀ ਆ ਜਾਏ ਅੱਲਾ ਦਾ ਸ਼ੁਕਰ ਹੈ ਜੀ ਖੈਰੀਅਤ ਹੈ ਅੱਛਾ ਜੀ ਇਹ ਤੇ ਹਮੀਦ ਕੈਸੇ ਸਾਬਣ ਔਰ ਇਹ ਤੇ ਬੜੇ ਸੀਨੀਅਰ ਅਫਸਾਨਾ ਨਿਗਾਰ ਅੱਜ ਕੱਲ੍ਹ ਆਪਣਾ ਕੋਈ ਹੋਰ ਕੰਮ ਵੀ ਸ਼ੁਰੂ ਕੀਤਾ ਨੇ ਕੋਈ ਨਾਵਲ ਕੋਈ ਜੀ ਬਸ ਮੈਂ ਕਾਫੀ ਅਰਸੇ ਤੋਂ ਸੋਚੇ ਸੀ ਨਾਵਲ ਲਿਖਣ ਦਾ ਅੱਛਾ ਮੇਰੇ ਕਾਫੀ ਦੋਸਤ ਕਹਿੰਦੇ ਸਨ ਕਿ ਮੇਰਾ ਜਿਹੜਾ ਸਲੂਕ ਦੇ ਨਿਖਾਰਿਸ਼ ਹੈ ਨਾ ਉਹਦੇ 'ਚ ਨਾਵਲ ਲਿਖਿਆ ਗਿਆ ਡਿਟੇਲ ਜ਼ਿਆਦਾ ਹੋਣੀ ਡਿਟੇਲ ਜ਼ਿਆਦਾ ਹੋਣੀ ਚਾਹੀਦੀ ਹੈ ਮੈਂ ਮੈਨੂੰ ਮੁਖਤਸਰ ਅਫਸਾਨੇ ਵੀ ਹੈ ਨਾ ਅਤੇ ਨਹੀਂ ਉਹ ਸਲੂਕ ਹੁੰਦਾ ਨਾ ਮਤਲਬ ਕਿ ਤੁਸੀਂ ਚੀਜ਼ਾਂ ਨੂੰ ਕਿਸ ਤਰ੍ਹਾਂ ਖੋਲ੍ਹ ਕੇ ਬਿਆਨ ਕਰਦੇ ਹੋ ਜਾਂ ਜਿਸ ਤਰ੍ਹਾਂ ਪੇਂਟਰ ਪੇਂਟਿੰਗ ਬਣਾਉਣ ਤੋਂ ਪਹਿਲੇ ਇੱਕ ਗਰਾਊਂਡ ਬਣਾਉਂਦਾ ਨਾ ਕੈਨਵਸ ਨੂੰ ਫੈਲਾਉਂਦਾ ਹੈ ਔਰ ਫਿਰ ਉਹਦੇ 'ਤੇ ਆਪਣੀ ਪੇਂਟਿੰਗ ਬਣਾਉਂਦਾ ਹੈ ਅਤੇ ਆਪਣਾ ਜਿਹੜਾ ਖਿਆਲ ਹੈ ਉਸਨੂੰ ਸਾਹਮਣੇ ਲਿਆਉਂਦਾ ਅਤੇ ਉਹ ਖਾਸ ਤੌਰ 'ਤੇ ਹਮੀਦ ਸ਼ਾਹ ਸਾਹਿਬ ਨੇ ਕਿਹਾ ਸੀ ਕਿ ਤੁਹਾਡਾ ਜਿਹੜਾ ਸਲੂਕ ਹੈ ਉਹਦੇ 'ਚ ਤੁਸੀਂ ਨਾਵਲ ਲਿਖੋ ਉਹਨਾਂ ਦਿਨ ਵਿੱਚ ਰਹਿ ਚੁੱਕੇ ਅਸੀਂ ਬਹੁਤ ਅਰਸਾ ਇਕੱਠੇ ਵੀ ਰਹੇ ਇੱਕ ਘਰ 'ਚ ਵੀ ਇਕੱਠੇ ਰਹਿਣਾ ਸੀ ਵੈਸੇ ਅਸੀਂ ਇਹ ਛਾਪਾ ਜਿਹੜਾ ਮਾਰਿਆ ਕਾਮਯਾਬ ਹੋ ਗਿਆ ਛਾਪਾ ਜੀ ਮੈਂ ਲਾਜ਼ਮੀ ਨਹੀਂ ਆ ਕਿ ਘਰ ਹੀ ਮਿਲਣਾ ਲੇਕਿਨ ਲੱਭ ਗਿਆ ਨਹੀਂ ਮੈਂ ਅੱਜ ਕੱਲ੍ਹ ਘਰ ਹੀ ਰਹਿਣਾ ਅੱਛਾ ਘਰ ਇਸ ਵਾਸਤੇ ਰਹਿਣਾ ਕਿ ਜਿਹੜਾ ਨਾਵਲ ਹੈ ਉਹਨੂੰ ਲਿਖਣ ਵਾਸਤੇ ਬਲਕਿ ਤੁਸੀਂ ਖੁਦ ਕਹਾਣੀਕਾਰ ਹੋ ਇਮਤਿਆਜ਼ ਸਾਹਿਬ ਵੀ ਕਹਾਣੀਕਾਰ ਨੇ ਅਤੇ ਉਹ ਜਿਹੜਾ ਹੈ ਨਾ ਸ਼ਾਇਰੀ ਅਤੇ ਟੁਰਦੇ ਫਿਰਦੇ ਤੁਸੀਂ ਕਰ ਲੈਂਦੇ ਹੋ ਮਗਰ ਜਿਹੜਾ ਨਸਲ ਜਿਹੜੀ ਹੈ ਨਾ ਖਾਸ ਤੌਰ 'ਤੇ ਫਿਕਸ਼ਨ ਉਹ ਤਾਂ ਅਸੀਂ ਤੁਹਾਨੂੰ ਪਿੱਤਾ ਮਾਰ ਕੇ ਬੈਠਣਾ ਪੈਂਦਾ ਹੈ ਘਰ ਵਾਲਿਆਂ ਦਰਵਾਜ਼ੇ ਬੰਦ ਕਰਨੇ ਪੈਂਦੇ ਨੇ ਇਕੱਲਿਆਂ ਬੈਠਣਾ ਪੈਂਦਾ ਹੈ ਬਿਲਕੁਲ ਦਰੁਸਤ ਤਵੱਜੋ ਦੂਸਰੀ ਗੱਲ ਇਹ ਕਿ ਕੈਸੋ ਸਾਹਿਬ ਇਹ ਨਾਵਲ ਜਿਹੜਾ ਹੈ ਨਾ ਉਹ ਤੁਹਾਡਾ ਹੁਣ ਤਕਾਜ਼ਾ ਵੀ ਸੀ ਵਕਤ ਦਾ ਕਿ ਉਹ ਕੋਈ ਨਾਵਲ ਜੈਸੀ ਚੀਜ਼ ਕੋਈ ਮਤਲਬ ਜ਼ਖੀਮ ਕੋਈ ਸਿਲਸਿਲਾ ਇਸ ਤਰ੍ਹਾਂ ਦਾ ਉਹ ਜ਼ਖਾਮਤ ਨਾਲ ਤੁਹਾਡਾ ਜਿਹੜਾ ਨਾ ਕੋਈ ਚੀਜ਼ ਐਸੀ ਆਉਣੀ ਚਾਹੀਦੀ ਸੀ ਉਹ ਕਾਫੀ ਜਿਹੜੀ ਮਤਲਬ ਤੁਹਾਡੀ ਕਿਤਾਬਾਂ 'ਤੇ ਆ ਗਈਆਂ ਲੇਕਿਨ ਇਹ ਐਕਸਪੈਕਟਿਡ ਵੀ ਸੀ ਇਸ ਦਾ ਤਕਾਜ਼ਾ ਵੀ ਸੀ ਅਤੇ ਜ਼ਰੂਰਤ ਵੀ ਸੀ ਬਿਲਕੁਲ ਕਿਉਂਕਿ ਪਹਿਲੀ ਜਿਹੜੀ ਕਿਤਾਬ ਮੇਰੇ ਮਾਮੂ ਦੀ ਦੁਕਾਨ ਸੀ ਚਿਕ ਬਾਜ਼ਾਰ ਔਰ ਮੇਰੀ ਖਾਲਾ ਦਾ ਘਰ ਪਿੰਡੀ ਸੀ ਸ਼ਹਿਰ ਵਿੱਚ ਅਤੇ ਜਦੋਂ ਮੈਂ ਵਾਲਦਾ ਦੇ ਨਾਲ ਆਇਆ ਮੈਨੂੰ ਪਿੰਡੀ ਬਹੁਤ ਅੱਛੀ ਲੱਗਦਾ ਹੈ ਸ਼ਾਇਦ ਇਸੇ ਵਜ੍ਹਾ ਨਾਲ ਕਿ ਉਹ ਵਾਲਦਾ ਸਾਬਾ ਦੇ ਦੋ ਹੀ ਚੱਕਰ ਤਿੰਨ ਚੱਕਰ ਰਹੇ ਔਰ ਇੱਕ ਵਾਰੀ ਮੈਂ ਗਰਮੀ ਦੀ ਛੁੱਟੀ ਨਾਲ ਆਇਆ ਅੱਛਾ ਇੱਕ ਵਾਰੀ ਆਪਣੇ ਖਰਦਾ ਤਾਈ ਦੀ ਸ਼ਾਦੀ 'ਚ ਆਇਆ ਉਸ ਵੇਲੇ ਪੀਰ ਦਹੀਂ ਚੜ੍ਹਾਇਆ ਬਹੁਤ ਖੂਬਸੂਰਤ ਸੀ ਯਕੀਨ ਕਰੋ ਅਟੈਂਡੈਂਸੀ ਆਇਆ ਹਾਂ ਹੈ ਮੈਂ ਕਰ ਲਉਂਗਾ ਮੈਨੂੰ ਦੇਖੋ ਛਾਪਾ ਨਹੀਂ ਸਰ ਛਾਪਾ ਇਹੀ ਹੁੰਦਾ ਹੈ ਉਹ ਸਾਡਾ ਫਾਰਮੈਟ ਐਸਾ ਨਾ ਸਰ ਜੀ ਕੀ ਕਰੀਏ ਫਿਰ ਉਹ ਸਿੜੋ ਵਾਲਾ ਪੁੱਲ ਫਿਰ ਮੈਂ ਉੱਥੋਂ ਲੰਘ ਕੇ ਤੇ ਉਹ ਸਦਰ ਜਾਣਾ ਸੀ ਅੱਛਾ ਇਹ ਪੌੜੀਆਂ ਵਾਲਾ ਪੁੱਲ ਕਿਹੜਾ ਹੈ ਮਿਡਲ ਟੈਂਪਰਲਾ ਪਾਸੇ ਜੀ ਹਾਂ
ਸਟੇਸ਼ਨ ਨਾਲ ਸਮਝੋ ਜਿਹੜਾ ਇਹ ਰੇਲਵੇ ਸਟੇਸ਼ਨ ਨਾਲ ਉਸ ਜਗ੍ਹਾ ਮੈਂ ਪੌੜੀਆਂ ਵਾਲਾ ਪੁੱਲ ਯਾਦ ਕੋਈ ਪੌੜੀਆਂ ਵਾਲਾ ਪੁੱਲ ਅੱਛਾ ਉਸ ਲਈ ਕੋਇਲਾ ਸੈਂਟਰ ਹੈ ਬੜੀ ਤਾਰੀਖੀ ਜਗ੍ਹਾ ਹੈ ਅੱਛਾ ਮੈਂ ਜਦੋਂ ਕਹਾਣੀ ਲਿਖ ਲਈ ਸੀੜੀਓ ਵਾਲਾ ਪੁੱਲ ਅਤੇ ਮੈਨੂੰ ਫਿਰ ਕੋਈ ਬੰਦਾ ਮਿਲਿਆ ਉਹਨੇ ਕਿਹਾ ਜੀ ਇਹ 1940 ਤੋਂ ਪਹਿਲੇ ਜਾਂ ਅੱਗੇ ਪਿੱਛੇ ਨਾ ਡਿੱਗ ਪਿਆ ਸੀ ਗਰਮੀਆਂ ਦਾ ਮੌਸਮ ਸੀ ਅਤੇ ਲੋਕ ਬਹੁਤ ਜ਼ਿਆਦਾ ਉੱਥੇ ਚੜ੍ਹ ਕੇ ਖਲੋਤੇ ਸਨ ਉੱਚੀ ਜਗ੍ਹਾ ਸੀ ਨਾ ਉਹ ਲੋਕ ਨਜ਼ਾਰਾ ਕਰਦੇ ਸਨ ਟ੍ਰੇਨਾਂ ਆਉਂਦੀਆਂ ਜਾਂਦੀਆਂ ਸਨ ਅਤੇ ਉਹ ਬੋਝ ਪਿਆ ਤਾਂ ਉਹ ਡਿੱਗ ਪਿਆ ਜੰਗਲਾਂ ਉਹਦਾ ਡਿੱਗ ਪਿਆ ਬਹੁਤ ਸਾਰੇ ਲੋਕ ਇੱਕ ਦੋ ਬੰਦੇ ਸ਼ਾਇਦ ਮਰ ਵੀ ਗਏ ਸਨ ਅਤੇ ਜ਼ਖਮੀ ਹੋਏ ਸਨ ਮੈਂ ਕਿਹਾ ਯਾਰ ਇਹ ਤਾਂ ਫਿਰ ਇੱਕ ਪੌੜੀਆਂ ਵਾਲਾ ਪੁੱਲ 2 ਲਿਖਣਾ ਪੈਣਾ ਨਹੀਂ ਅਬ ਆਪ ਮੈਟਰੋ ਕਾ ਪੁੱਲ ਲਿਖੇ ਨਾ ਪੈਟਰੋ ਪੁੱਲ 2 ਹਾਂ ਮੈਟਰੋ ਕੇ ਖਾਬ ਮੈਂ ਲਿਖਿਆ ਸੀ ਅੱਛਾ ਅੱਛਾ ਉਹ ਮੇਰੀ ਕਹਿਣੀ ਸੀ ਉਹ ਜਿਸ ਤਰ੍ਹਾਂ ਦਾ ਅੱਛਾ ਮੈਟਰੋ ਕੇ ਖਾਬ ਹੈ ਲੇਕਿਨ ਮੈਟਰੋ ਤੇ ਹਕੀਕਤ ਬਣ ਗਈ ਖਾਬ ਸੁਣ ਬਹੁਤ ਪੁਰਾਣੇ ਹੋ ਗਈ ਅੱਛਾ ਅੱਛਾ ਮੈਂ ਲੈ ਕਿ ਉਹ ਸਿਡਿਓ ਵਾਲਾ ਪੁੱਲ 2 ਇਹ ਹੈ ਕਿ ਉਸਦੇ ਬਿਲਕੁਲ ਸਾਹਮਣੇ ਕੋਇਲਾ ਸੈਂਟਰ ਕਹਿਲਾਉਂਦਾ ਸੀ ਕੋਇਲਾ ਗੋਦਾਮ ਹਿੰਦੂ ਔਰ ਮੁਸਲਮਾਨ ਉਸ ਦੌਰ 'ਚ ਪਾਰਟੀਸ਼ਨ ਤੋਂ ਪਹਿਲਾਂ ਦੀ ਗੱਲ ਹੈ ਇਕੱਠੇ ਰਹਿੰਦੇ ਸਨ ਸਮਝ ਲਓ ਕਿ ਜਿਸ ਤਰ੍ਹਾਂ ਰੈੱਡ ਲਾਈਟ ਏਰੀਆ ਲਾਹੌਰ 'ਚ ਹੈ ਨਾ ਇੱਥੇ ਵੀ ਸੀ ਅੱਛਾ ਕੋਇਲਾ ਸੈਂਟਰ ਦੇ ਪਰਲੇ ਪਾਸੇ ਤਾਂ ਉਹ ਅਲੱਗ ਇੱਕ ਸਟੋਰੀ ਹੈ ਮੇਰੇ ਦੋਸਤ ਨੇ ਇਜਾਜ਼ ਮਹਿਮੂਦ ਤੁਸੀਂ ਜਾਣਦੇ ਹੋ ਇੱਕ ਫੰਕਸ਼ਨ ਕਰਾਇਆ ਸੀ ਨਾ ਇਜਾਜ਼ ਮਹਿਮੂਦ ਤੁਹਾਡੇ ਨਾਲ ਹੀ ਬੈਠੇ ਸਨ ਅੱਛਾ ਫਰੰਟ ਰੋ 'ਚ ਠੀਕ ਹੈ ਉਹ ਜੁਬਲੀ ਇੰਸ਼ੋਰੈਂਸ ਦੇ ਮੈਨੇਜਰ ਅੱਛਾ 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 ਉਹ ਸੈਂਟਰ ਉਹ ਬਸ ਕਹਾਣੀ ਇਸ ਤਰ੍ਹਾਂ ਕਿ ਮੇਰੀ ਵਾਲਦਾ ਉੱਥੇ ਆ ਕੇ ਰਹੇ ਉਹ ਨਾਲ ਅਲੱਗ ਘਰ ਹੀ ਉਹਨਾਂ ਦਾ ਔਰ ਉੱਥੇ ਇੱਕ ਪੁਰਾਣੀ ਹਵੇਲੀ ਹੈ ਜਿਹਦੇ ਵਿੱਚੋਂ ਜਿਹੜਾ ਹੈ ਨਾ ਉਹ ਪਿੱਪਲ ਦਾ ਦਰਖਤ ਫੁੱਟ ਕੇ ਅਤੇ ਪੂਰਾ ਦਰਖਤ ਨਿਕਲਿਆ ਸੀ ਦੀਵਾਰ ਦੇ ਵਿੱਚੋਂ ਜੀ ਉਹ ਗਰੀਬ ਸੁਰਤ ਹੈ ਮੈਨੂੰ ਉਹ ਯਾਦ ਰਹਿ ਗਿਆ ਅੱਛਾ ਪਿੰਡੀ 'ਚ ਇਸ ਤਰ੍ਹਾਂ ਦੇ ਬਹੁਤ ਕਾਰਨ ਰਹਿ ਗਏ ਕਾਰ ਪਾਵੜਾ ਬਾਜ਼ਾਰ ਪਾਵੜਾ 'ਚ ਵੀ ਹੈ ਔਰ ਰਾਜਾ ਬਾਜ਼ਾਰ ਔਰ ਉਸਨੇ ਆਸ ਪਾਸ ਚਿੱਟੀਆਂ ਆਟੀਆਂ ਅਗਰ ਇਸ ਪਾਸੇ ਤਰ ਤੁਸੀਂ ਦੱਸੋ ਅੱਲੇ ਤੱਕ ਵੀ ਹੈ ਅੱਲੇ ਤੱਕ ਵੀ ਹੈ ਔਰ ਤੁਸੀਂ ਦੱਸੋਗੇ ਤੁਹਾਡੀ ਕਿਤਾਬਾਂ ਦੇ ਜਿਹੜੇ ਇੰਤਸਾਬ ਹਨ ਉਹ ਦੱਸੋ ਤੁਸੀਂ ਕਿ ਉਹ ਪੜ੍ਹ ਕੇ ਤੁਸੀਂ ਸੁਣਾਉਣੇ ਦੱਸਾਂ ਕਿ ਜੀ ਹਾਂ ਤੇ ਉਹ ਅੱਛਾ ਵੈਸੇ ਇੱਕ ਗੱਲ ਅਦਬੀ ਗੱਲਾਂ ਦੇ ਨਾਲ ਨਾਲ ਥੋੜ੍ਹੀ ਜਿਹੀ ਮਤਲਬ ਦੂਜੀ ਗੱਲ ਵੀ ਕਰਨੀ ਚਾਹੀਦੀ ਬਿਲਕੁਲ ਕਰਨੀ ਚਾਹੀਦੀ ਆਈਲੀਨ ਹੋਈਅਤ ਨਹੀਂ ਕਿ ਇਹ ਸੱਚ ਅਚਾਨਕ ਜਿਹੜਾ ਛਾਪਾ ਮਾਰੇ ਭਾਬੀ ਉਹਨਾਂ ਨੇ ਪਤਾ ਨਹੀਂ ਕਿ ਇਹ ਤਾਸਰਾਤ ਹੋ ਸਕਣਗੇ ਇਹ ਛਾਪਾ ਮਾਰ ਪਾਰਟੀ ਜਿਹੜੀ ਆ ਉਹ ਕਿੱਥੇ ਆ ਗਈ ਹੈ ਅੱਛਾ ਮੈਂ ਤੁਹਾਨੂੰ ਪਤਾ ਪਹਿਲੇ ਤਾਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਘਰ ਨਹੀਂ ਸੀ ਸਾਰਾ ਦਿਨ ਅੱਲਾ ਸੁਬਹ ਮੈਂ ਨਿਕਲਿਆ ਫੜੀਲਾ ਮੇਰੀ ਕਹਾਣੀ ਵੀ ਹੈ ਅੱਛਾ ਸਟੂਡੀਓ ਵਾਲੇ ਪੁੱਲ ਦੇ ਵਿੱਚ ਨਾ ਕਹਾਣੀ ਹੈ ਫੜੀਲਾ ਰੈਸਟ ਹਾਊਸ ਅੱਛਾ ਫੜੀਲਾ ਰੈਸਟ ਹਾਊਸ ਹੈ ਮਾਰਗਲਾ ਦੀ ਜਿਹੜੀ ਪਹਾੜੀ ਹੈ ਇਸ ਦੇ ਐਕਸਟ੍ਰੀਮ ਰਾਈਟ ਤੇ ਮਰੀ ਨੇ ਨੇੜੇ ਨੇੜੇ ਪਹਾੜ ਦੇ ਉੱਤੋਂ ਲੱਗ ਕੇ ਨਾ ਅਤੇ ਇੱਕ ਫੜੀਲਾ ਰੈਸਟ ਹਾਊਸ ਜਿਹੜਾ 1914 'ਚ ਬਣਿਆ ਸੀ ਅੱਛਾ ਅੰਗਰੇਜ਼ਾਂ ਦੇ ਦੌਰ 'ਚ ਉਹ ਸਟੇਡੀਅਮ ਦੇ ਅੰਦਰ ਹੈ ਅਸੀਂ ਕੋਈ 30 ਸਾਲ ਤੋਂ ਉੱਥੇ ਜਾਂਦੇ ਹਾਂ ਦੋਸਤ ਜੰਗਲ ਮੰਗਲ ਗਰੁੱਪ ਵਾਲੇ ਜਿਹੜੇ ਦੋਸਤ ਨੇ ਅਸੀਂ ਤਾਂ ਸਾਨੂੰ ਕਦੀ ਨਹੀਂ ਪੁੱਛਿਆ ਇਹਨਾਂ ਨੇ ਕਿ ਜੀ ਤੁਸੀਂ ਸਾਰੀ ਉਮਰ ਹੀ 30 ਸਾਲ ਹੀ ਹੋ ਗਏ ਦੇਖਾਂ ਹਾਂ ਤੇ ਤੁਹਾਨੂੰ ਮੈਂ ਲੈ ਕੇ ਜਾਵਾਂਗਾ ਉਹ ਬਲਕਿ ਮੈਨੂੰ ਉਹ ਜਿਹੜਾ ਹੈ ਨਾ ਬੰਦਾ ਬੁਕਤੀ ਜ਼ਹਿਰ ਹੈ ਜਦੋਂ ਹੀ ਉਹ ਮੇਰੇ ਕੋਲ ਕੱਲ੍ਹ ਆਉਣਾ ਚਾਹ ਰਿਹਾ ਸੀ ਕਿ ਮੈਂ ਆਉਣਾ ਚਾਹ ਰਿਹਾ ਅਤੇ ਮੈਂ ਕਸ਼ਮੀਰ ਦੇ ਵਿਊਜ਼ ਲੈਣੇ ਮੈਂ ਸ਼ਾਮ ਤੱਕ ਉਹਨਾਂ ਨੂੰ ਟਾਈਮ ਦੇ ਕੇ ਇੰਤਜ਼ਾਰ ਕੀਤਾ ਤਾਂ ਨਹੀਂ ਆਇਆ ਉਹ ਅੱਜ ਤੱਕ ਕਹਿ ਰਹੇ ਸਨ ਮੈਂ ਕਿਹਾ ਅੱਜ ਤਾਂ ਮੈਂ ਨਹੀਂ ਅੱਛਾ ਅੱਜ ਤੁਸੀਂ ਕਾਲੀ ਸ਼ਰਟ ਹੀ ਪਾਈ ਹੈ ਕਸ਼ਮੀਰ ਨਾਲ ਡੇ ਤੇ ਮਨਾਉਣਾ ਹੈ ਬਸ ਸਾਰੇ ਚੈਨਲ ਕਾਲੇ ਹੋਏ ਲੇਕਿਨ ਤੁਸੀਂ ਕਾਲੀ ਸ਼ਰਟ ਨਹੀਂ ਪਾਈ ਨਹੀਂ ਬਹਿਰਲ ਮੈਂ ਮੂਜ਼ੀ ਨੂੰ ਲਿਖਿਆ ਹੈ ਮੈਂ ਕਿਹਾ ਨਰਿੰਦਰ ਮੂਜ਼ੀ ਅਗਰ ਤੇਰੇ 'ਚ ਜ਼ਰਾ ਵੀ ਇਨਸਾਨੀਅਤ ਦੀ ਰਮਕ ਹੈ ਹੈਂ ਅਤੇ ਤੂੰ ਮਤਲਬ ਹੈ ਕਿ ਇਹ ਜਿਹੜਾ ਨਾ ਹੱਕ ਤੂੰ ਜਿਹੜਾ ਕਰਫਿਊ ਲੈ ਕਸ਼ਮੀਰੀ ਅਤੇ ਇਹ ਉਤਾਰ ਇਹ ਖਤਮ ਕਰ ਦੇ ਖਤਮ ਕਰ ਬਿਲਕੁਲ ਇਨਸਾਨੀਅਤ ਨੇ ਨਾਤੇ ਬਰਾਬਰ ਖਤਮ ਕਰ ਦੇ ਅੱਛਾ ਕੈਸਰ ਸਾਹਿਬ ਮੈਨੂੰ ਤੁਹਾਡੇ ਨਾਲ ਜਿਹੜਾ ਨਾ ਕਾਫੀ ਅਰਸਾ ਹੋ ਗਿਆ ਤਕਰੀਬਨ ਇਹ 2000 ਤੋਂ ਵੀ ਪਹਿਲੇ ਮਤਲਬ 94 ਦੇ ਯਾਦ ਹੈ ਓਵਰਸੀਜ਼ ਇੰਟਰਨੈਸ਼ਨਲ ਦੇ ਨਾਲ ਜਿਹੜਾ ਨਾ ਅਤੇ ਮੈਂ ਤੁਹਾਨੂੰ ਬੜਾ ਸੌਫਟ ਪਾਇਆ ਮਤਲਬ ਵਿਦਆਊਟ ਕੋਈ ਇਹ ਸੀ ਕਿ ਸਾਡਾ ਫਾਰਮੈਟ ਬੜਾ ਓਪਨ ਓਪਨ ਮੈਨੂੰ ਪੂਰੀ ਗੱਲ ਹੈਗੀ ਮੈਂ ਤੁਹਾਨੂੰ ਹੁਣ ਵੀ ਦੱਸ ਦੇ ਹਾਲਾਂਕਿ ਤੁਸੀਂ ਮੇਰੇ ਭਾਈਆਂ ਦੀ ਤਰ੍ਹਾਂ ਹੋ ਬੜਾ ਤੁਹਾਨੂੰ ਸਪੋਰਟ ਵੀ ਕੀਤਾ ਅਤੇ ਤੁਸੀਂ ਬੜੇ ਜਿਹੜਾ ਨਾ ਮੇਰੇ ਨਾਲ ਸਾਰਿਆਂ ਨਾਲ ਤੁਸੀਂ ਬੜੇ ਸੌਫਟ ਰਹੇ ਹੋ ਮੈਂ ਤੁਹਾਨੂੰ ਅਕੈਡਮੀ ਅੱਗੇ ਆਦਤ ਵੀ ਦੇਖਿਆ ਮੈਂ ਤੁਹਾਨੂੰ ਕਿਸੇ ਰਾਹ ਵਿੱਚ ਦੇਖਿਆ ਕਿਸੇ ਫੰਕਸ਼ਨ ਵਿੱਚ ਦੇਖਿਆ
ਸਾਰਿਆਂ ਦੇ ਨਾਲ ਤੁਹਾਡਾ ਬੜਾ ਜਿਹੜਾ ਹੈ ਪਿਆਰ ਮੁਹੱਬਤ, ਮਤਲਬ ਤੁਹਾਡੇ ਅਗਰ ਬਸ ਨਾ ਚੱਲੇ ਤੁਸੀਂ ਦਿਲ ਵੀ ਕੱਟ ਕੇ, ਮੇਰੇ ਇੰਪਰੈਸ਼ਨ ਨੇ ਤੁਹਾਡੇ ਬਾਰੇ, ਤੁਸੀਂ ਦਿਲ ਵੀ ਕੱਟ ਕੇ ਰੱਖ ਚੁੱਕੇ ਆ ਲੋਕ ਕਿ ਤੁਹਾਡੇ ਬਾਰੇ ਇੰਪਰੈਸ਼ਨ ਲੇਕਿਨ ਤੁਸੀਂ ਜਿਹੜਾ ਹੁਣ ਡੇ ਬਾਏ ਡੇ ਮੈਂ ਦੇਖਿਆ ਮਤਲਬ ਕਿ ਤੁਹਾਡੀ ਗੁਫ਼ਤਗੂ 'ਚ, ਤੁਹਾਡੇ ਤਬਸਰੇ 'ਚ, ਸਪੈਸ਼ਲੀ ਪੋਲੀਟੀਕਲ ਜਿਹੜਾ ਹੈ, ਮਤਲਬ ਸ਼ਖਸੀਅਤ ਵਾਈਜ਼ ਨਹੀਂ ਗੱਲ ਕਰਿਆ, ਉਹ ਤਾਂ ਹੁਣ ਵੀ ਤੁਸੀਂ ਉਸੇ ਤਰ੍ਹਾਂ ਮਿਲਦੇ ਹੋ, ਉਹੀ ਗੱਲ ਕਰ, ਲੇਕਿਨ ਇਹ ਬਹੁਤ ਜ਼ਿਆਦਾ ਤਰੀਕੀ ਆ ਗਈ। ਇਹ ਤੁਸੀਂ ਕਾਲਾ ਬਾਗ ਡੈਮ ਦੇ ਉੱਤੇ ਜਿਹੜਾ ਨਾਵਲ ਲਿਖ ਰਹੇ ਹੋ ਉਸੇ ਹਵਾਲੇ ਨਾਲ ਵੀ, ਇਹ ਇੱਕੀ ਵਜ੍ਹਾ ਹੈ, ਮਤਲਬ ਇੱਕੀ ਰੂਪ ਹੈ ਕਿ ਤੁਸੀਂ ਜਿਹੜਾ ਥੋੜ੍ਹਾ ਜਿਹਾ ਪਹਿਲੇ ਕਿ ਅਸੀਂ ਵੈਸੇ ਸਭ ਸਾਰੇ ਲੋਕ ਰਿਆਕਾਰ ਵੀ ਹੈਗੇ ਹਾਂ, ਨਹੀਂ ਵੀ ਹੈਗੇ ਤੂੰ ਘੱਟ ਕੁਝ ਜ਼ਿਆਦਾ, ਠੀਕ ਹੈ ਨਾ, ਮਗਰ ਇਹ ਹੈ ਕਿ ਜਿਹੜੀ ਹਕੀਕਤ ਹੈ ਨਾ ਉਹ ਜ਼ਾਹਿਰ ਤੁਹਾਡੇ ਵੀ ਸਾਹਮਣੇ ਮੇਰੇ ਵੀ ਸਾਹਮਣੇ। ਹੁਣ ਅਗਰ ਜੇ ਮੈਂ ਕੋਈ ਮੁਆਸ਼ਰੇ ਨੂੰ ਸੁਧਾਰ ਦਾ ਕੋਈ ਠੇਕੇਦਾਰ ਨਹੀਂ ਹਾਂ, ਠੀਕ ਹੈ ਨਾ, ਲੇਕਿਨ ਅਗਰ ਅਸੀਂ ਸ਼ਾਇਦ ਵੀ ਸਮਝੀ ਅਗਰ ਅਸੀਂ ਸੱਚ ਨਹੀਂ ਬੋਲਾਂਗੇ, ਅਗਰ ਅਸੀਂ ਨਹੀਂ ਕੁਛ ਲਿਖਾਂਗੇ ਜਾਂ ਬੋਲਾਂਗੇ ਕਹਾਣੀ ਪੇ ਕਾਮ ਕਰੋ, ਪੜ੍ਹੋ, ਫਲਾਨਾ ਕਰੋ, ਕਰੋ, ਫਿਰ ਜਦੋਂ ਤੁਸੀਂ ਦੇਖਿਆ ਹਾਂ ਯਾਰ ਇੰਪਰੂਵ ਕੀ ਹੈ, ਹੋਰ ਕਰੋ, ਅਭੀ ਵੀ ਕਰੋ, ਮਤਲਬ ਤੁਸੀਂ ਤੁਹਾਡੀ ਕੋਈ ਤਲਖੀ ਨਹੀਂ ਆਉਂਦੀ ਸੀ, ਗੱਲ ਤੁਸੀਂ ਆਪਣੀ ਪਹੁੰਚਾ ਦਿੰਦੇ ਸੋ, ਲੇਕਿਨ ਬੜੀ ਸ਼ੁਕਰ ਕੋਡਿਡ ਤਰੀਕੇ ਨਾਲ ਮੈਂ ਇਹ ਗੱਲ ਕਰ, ਗੱਲ ਹੁਣ ਵੀ ਤੁਸੀਂ ਕਰ ਰਹੇ ਹੋ, ਤੁਸੀਂ ਫਿਰ ਮੱਖਣ ਖਰੀਦ ਲਿਆ। ਔਰ ਮਸਲਾ ਇਹ ਕਿ ਸਿਆਸੀ ਮੰਜ਼ਰਨਾਮਾ ਜੋ ਹੈ ਉਹ ਤੇ ਇਤਨਾ ਤਲ ਹੋ ਚੁੱਕਿਆ ਨਾ, ਔਰ ਇਤਨੀ ਕਰਪਸ਼ਨ ਹੈ ਔਰ ਇਤਨੀਆਂ ਕਿਉਂ ਇਤਨੀਆਂ ਸਖਤੀਆਂ ਔਰ ਇਤਨਾ ਜ਼ੁਲਮ ਔਰ ਇਸਤੇਸਾਲ ਹੈ, ਉਸ ਦੀ وجہ ਨਾਲ ਜ਼ਾਹਿਰ ਹੈ ਰਾਈਟਰ ਸ਼ਾਇਰ ਤੇ ਮੁਤਾਸਰ ਹੋਣਾ ਹੀ ਹੋਣਾ ਹੈ ਨਾ, ਉਹ ਇਹਨਾਂ ਦਾ ਕਸੂਰ ਨਹੀਂ, ਇਹਨਾਂ ਦਾ ਮਸਲਾ ਇਹ ਹੈ ਕਿ ਸੱਚ ਬੋਲਣਾ। ਨੁਕਸਾਨ ਪਤਾ ਕਿ ਉਹ ਸਮੂਲ ਦੌਰ ਹੈ, ਹਾਂ ਤੁਸੀਂ ਦੇਖੋ ਨਾ ਇਮਰਾਨ ਖਾਨ ਵਾਲਾ ਤਜਰਬਾ ਬਿਲਕੁਲ ਨਾਕਾਮ ਹੈ, ਮੈਨੂੰ ਪਤਾ ਸੀ ਕਿਉਂ, ਮੈਨੂੰ ਇਸ ਵਾਸਤੇ ਪਤਾ ਸੀ ਕਿ ਜਿਹੜਾ ਕਹਾਣੀਕਾਰ ਹੁੰਦਾ ਨਾ ਉਹ ਨਬਾਜ਼ ਹੁੰਦਾ, ਉਹ ਮੁਆਸ਼ਰੇ ਦਾ ਵੀ, ਉਹ ਕਿਰਦਾਰਾਂ ਦਾ ਵੀ ਨਬਾਜ਼ ਹੁੰਦਾ, ਉਹ ਜਦ ਤੱਕ ਕਿਰਦਾਰਾਂ ਦੇ ਅੰਦਰ ਲਿਵ ਨਾ ਕਰੇ ਉਹ ਕਹਾਣੀ ਨਹੀਂ ਬਿਆਨ ਕਰ ਸਕਦਾ। ਬਿਲਕੁਲ ਦਰੁਸਤ, ਇਮਰਾਨ ਖਾਨ ਨੂੰ ਮੈਂ ਚੂੰਕਿ ਮੇਰਾ ਗ੍ਰਾਈ ਹੈ, ਮੈਂ ਜਾਣਨਾ, ਜਦੋਂ ਬ੍ਰੈਡਫੋਰਡ ਦੇ ਵਿੱਚ ਇਹਨੂੰ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰਸ਼ਿਪ ਦਿੱਤੀ ਜਾ ਰਹੀ ਸੀ, ਉਸ ਤਕਰੀਬ ਵਿੱਚ ਮੈਂ ਬੈਠਿਆ ਸੀ, ਠੀਕ ਹੈ, ਐਟ ਦੈਟ ਟਾਈਮ ਆਈ ਵਾਜ਼ ਵਰਕਿੰਗ ਵਿਦ ਓਸਾਫ ਦਿੱਲੀ ਓਸਾਫ, ਕਿਉਂਕਿ ਓਸਾਫ ਜਿਹੜਾ ਹੈ ਉਹ ਲੰਡਨ 'ਚੋਂ ਵੀ ਨਿਕਲਦਾ ਹੈ, ਕੋਪਨਹੈਗਨ 'ਚੋਂ ਵੀ ਔਰ ਇਸਲਾਮਾਬਾਦ 'ਚੋਂ ਵੀ, ਮੈਂ ਲੰਡਨ ਵਾਲਾ ਜਿਹੜਾ ਹੈ ਉਹਨਾਂ ਨਾਲ ਮੁਨਸਲਿਕ ਸੀ ਅਤੇ ਮੈਂ ਉਹਨਾਂ ਵਾਸਤੇ ਕੰਮ ਕਰ ਰਿਹਾ ਸੀ, ਅਤੇ ਮੈਂ ਉਹਦੇ ਦੋ ਚਾਰ ਸਵਾਲ ਵੀ ਕੀਤੇ, ਅਤੇ ਮੈਨੂੰ ਅੰਦਾਜ਼ਾ ਸੀ ਕਿ ਇਹ ਬੰਦਾ ਬਹੁਤ ਅੱਛਾ ਕ੍ਰਿਕਟਰ ਰਿਹਾ ਹੈ, ਹੀਰੋ ਹੈ, ਸੋਸ਼ਲ ਵੈਲਫੇਅਰ ਵੀ ਕਰ ਸਕਦਾ, ਇਸ ਤੋਂ ਅੱਗੇ ਜਿਹੜਾ ਹੈ ਨਾ ਇਸਦਾ ਮਜ਼ਾਰ ਨਹੀਂ ਹੈ, ਸਿਆਸਤਦਾਨ ਨਹੀਂ ਨਹੀਂ ਬਣ ਸਕਦਾ, ਕੈਪੇਬਿਲਿਟੀ ਨਹੀਂ ਹੈ, ਬਾਕੀ ਚੀਜ਼ਾਂ ਹੋਣਗੀਆਂ, ਇਹ ਸਿਆਸੀ ਗੱਲਾਂ ਛੋੜੋ ਛੋੜੋ ਛੋੜ ਦਿਓ, ਮੈਂ ਆਹੀ ਹੈ ਕਿ ਕੋਈ ਨਾ ਮਜ਼ਾਹੀਆ ਜੀ ਗੱਲ ਦੱਸੋ ਨਾ, ਕੋਈ ਆਪਣੀ ਜ਼ਿੰਦਗੀ ਦਾ ਕੋਈ ਮਜ਼ਾਹੀਆ ਗੱਲ, ਜੀ ਬਿਲਕੁਲ ਰੋਕਾਂਗੇ ਬ੍ਰੇਕ ਕੇ ਬਾਅਦ, ਬਿਲਕੁਲ ਬ੍ਰੇਕ ਕੇ ਬਾਅਦ। ਅੱਛਾ ਪਤਾ ਹੈ ਕਿ ਮੈਂ ਆਹੀ ਹੈ ਕਿ ਸਿਆਸੀ ਗੱਲਾਂ ਛੋੜੋ, ਸਿਆਸਤ ਨਾਲ ਰੋਣਾ, ਮਹਿੰਗਾਈ ਨਾਲ ਰੋਣਾ, ਨਈ ਨਸਲ ਨਾਲ ਰੋਣਾ, ਬੇਰਾਰਵੀ ਫਲਾਣਾ ਟਿੰਗਾ, ਬਸ ਜ਼ੁਬੈਰ ਦੇ ਘਰ ਸਾਰਿਆਂ ਕੱਟਣੀ, ਜ਼ੁਬੈਰ ਤੇ ਮੈਂ ਕੱਠੇ ਜਾਣਾ ਸੀ, ਜ਼ੁਬੈਰ ਜਨਾਬ ਮੈਨੂੰ ਉੱਠ ਗਿਆ ਸੁਬਹ, ਨਮਾਜ਼ ਪੜ੍ਹੀ ਤੇ ਸਟਾਰਟ ਹੋ ਗਿਆ ਤਿਆਰੀ। ਅੱਛਾ ਹੁਣ ਮੈਨੂੰ ਖਿਆਲ ਆ ਕਿਉਂਕਿ ਮੇਰਾ ਤੇ ਕਾਫੀ ਆਉਣ ਜਾਣ ਦਾ ਤਜਰਬਾ ਹੈ, ਮੈਂ ਆਪਣੇ ਹੈਵਰ ਸਾਈਕਲ 'ਚ ਨਾ ਛੋਟੀ ਮੋਟੀ ਚੀਜ਼ਾਂ ਰੱਖ ਰਿਹਾ, ਹੁਣ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਕਿ ਅਸੀਂ ਪੂਰੇ ਦਿਨ ਲਈ ਜਾ ਰਹੇ ਹਾਂ ਅਤੇ ਕੋਈ ਕਿਸੇ ਨੇ ਖਾਣ ਪੀਣ ਕੋਈ ਚਾਹ ਦਾ ਸਮਾਨ ਸਮਾਨ ਰੱਖਿਆ ਕਿ ਨਹੀਂ, ਆਪਣੇ ਤੌਰ 'ਤੇ ਮੈਂ ਇੱਕ ਉਹ ਹੈਂਡਲ ਵਾਲਾ ਮੈਂ ਰੱਖ ਲਿਆ ਪੈਨ ਚਾਹ ਵਾਸਤੇ, ਔਰ ਚਾਹ ਦਾ ਸਮਾਨ ਸੌਸ ਪੈਨ ਉਹ ਸਾਰਾ ਕੁਛ ਰੱਖਿਆ, ਔਰ ਸਲਾਈਸ ਬਣਵਾ ਲਏ, ਫਿਰ ਕੁਛ ਚੀਜ਼ਾਂ ਮੇਰੇ ਕਰ ਹੀ ਰਿਹਾ ਅਤੇ ਬਾਰ ਬਾਰ ਫੋਨ ਆਈ ਜਾ ਰਿਹਾ। ਅੱਛਾ ਉਹ ਜਿਹੜੀਆਂ ਚੀਜ਼ਾਂ ਮੈਂ ਰੱਖ ਲਈਆਂ ਜਲਦੀ ਨੱਸ ਕੇ ਪਹੁੰਚਿਆ ਉਹਦੇ ਘਰ, ਮੈਨੂੰ ਤਾਂ ਖਿਆਲ ਸੀ ਵੀ ਮੈਂ ਕੁਝ ਉੱਥੇ ਹੋਰ ਪਾਇਆ ਵੀ ਨਹੀਂ, ਮੈਂ ਤਾਂ ਅੱਗੇ ਜਾ ਕੇ ਗੱਡੀ 'ਚ ਬੈਠਾਂਗੇ, ਉੱਥੋਂ ਫਿਰ ਉੱਥੇ ਜਾ ਕੇ ਗੱਡੀ ਛੋੜ ਦਿਆਂਗੇ, ਫਿਰ ਪੈਦਲ ਚਲਾਂਗੇ, ਅਤੇ ਉਹ ਜਨਾਬ ਉਹਨਾਂ ਦੇ ਘਰ ਪਹੁੰਚਿਆ ਤੂੰ ਜਾ ਚੁੱਕੇ ਸਨ, ਮੈਨੂੰ ਬੜੀ ਤਪ ਛੜੀ, ਅਤੇ ਉਹ ਮੈਂ ਕਿਹਾ ਯਾਰ ਇਹ ਚੰਗੇ ਬੰਦੇ ਨੇ ਮੈਨੂੰ ਜ਼ੋਰ ਦੇਈ ਜਾ ਰਹੇ ਨੇ, ਖੁਦ ਉਹ ਮੇਰਾ ਇੰਤਜ਼ਾਰ ਹੀ ਉਹਨਾਂ ਨੇ ਕੀਤਾ, ਮੈਂ ਉੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਕੋਲ ਪਹਿਲਾਂ ਪਹੁੰਚ ਗਿਆ ਜਿੱਥੇ ਪਹੁੰਚਣਾ ਸੀ, ਉਹ ਬਾਅਦ 'ਚ ਆ ਰਹੇ ਗੱਡੀ ਦੱਬੀ, ਮੈਂ ਉਹਨਾਂ ਦਾ ਮਜ਼ਾਕ ਉਡਾਇਆ ਮੋਟਰਸਾਈਕਲ ਦੇ ਸਨ, ਅੱਛਾ ਮੋਟਰਸਾਈਕਲ, ਮੈਂ ਜੇ ਮੈਂ ਕਿ ਮੇਰੇ ਖਿਆਲ ਸੀ ਉੱਥੇ ਛੋੜ ਕੇ ਦੋਨਾਂ ਗੱਡੀ ਜਾਓ, ਅੱਛਾ ਉੱਥੇ ਜਨਾਬ ਪਹੁੰਚ ਕੇ ਹੋਇਆ ਕਿ ਉਹ ਰਸਤੇ 'ਚ ਜਿਸ ਵੇਲੇ ਗੱਡੀ ਖਿਲਾਰ ਕੇ ਅਤੇ ਪੈਦਲ ਸ਼ੁਰੂ ਕੀਤਾ ਨਾ ਚੱਲਣਾ, ਉਹ ਹਾਰਡ ਏਰੀਆ ਹੈ, ਪਹਾੜ ਹੈ ਬਿਲਕੁਲ, ਔਰ ਕੱਚਾ ਰਸਤਾ ਹੈ, ਟਰੈਕ ਹੈ,
ਔਰ ਪਿੱਛੇ ਤਿੰਨ ਬੰਦੇ ਹੈਗੇ ਅਤੇ ਮੈਂ ਜ਼ੁਬੈਰ ਨਾਲ, ਕਿਉਂਕਿ ਜ਼ੁਬੈਰ ਜ਼ਰਾ ਹੈਵੀ ਹੈ ਔਰ ਜ਼ਿਆਦਾ ਚਿਲਰ ਕਰਦਾ ਨਹੀਂ ਅਤੇ ਉਹਦੀ ਢਿੱਡ ਵੀ ਬਾਹਰ ਆਈ ਹੈ, ਉਹ ਇਹ ਹੋਇਆ ਕਿ ਮੈਂ ਉਹਦੇ ਨਾਲ ਚੱਲ ਰਿਹਾ, ਮੈਂ ਕਿਹਾ ਯਾਰ ਇਹਨੂੰ ਕੋਈ ਤਕਲੀਫ ਨਾ ਹੋ ਜਾਏ, ਅਤੇ ਉਹ ਇਹ ਹੋਇਆ ਕਿ ਥੋੜ੍ਹੀ ਜਿਹੀ ਉੱਤੇ ਚੱਲੇ ਨਾ, ਬਿਲਕੁਲ ਠੀਕ ਠਾਕ ਚੜ੍ਹਾਈ ਆਈ ਅਤੇ ਜ਼ੁਬੈਰ ਸਾਹਿਬ ਹੋਰਾਂ ਜਨਾਬ ਹੱਫ ਗਏ। ਮੈਂ ਉਹਨਾਂ ਨੂੰ ਬਿਠਾ ਲਿਆ, ਮੈਂ ਪਿੱਛੇ ਬੈਠ ਕੇ ਉਹਨੂੰ ਸਾਰਾ ਦੇ ਕੇ, ਉਹ ਵਾਕਿਆ ਤਾਂ ਉਹਨਾਂ ਨੂੰ ਪਸੀਨੇ ਛੁੱਟ ਗਏ, ਔਰ ਮੈਂ ਕਿਹਾ ਮੈਂ ਵੀ ਪਰੇਸ਼ਾਨ ਹੋ ਗਿਆ, ਮੈਂ ਕਿਹਾ ਅੱਲਾ ਖੈਰ ਕਰੇ। ਹੁਣ ਪਤਾ ਚੱਲਿਆ ਕਿ ਜਨਾਬ ਉਹਨਾਂ ਦੇ ਬੈਗ ਵਿੱਚ ਨਾ ਕੋਈ ਦਵਾਈ ਹੈ, ਨਾ ਕੋਈ ਪਾਣੀ ਦੀ ਬੋਤਲ ਹੈ, ਉਹ ਐਵੇਂ ਉੱਟ ਉੱਟ ਕੇ ਆ ਗਏ ਔਰ ਬਸ ਉਹਨਾਂ ਨੇ ਫੋਨਾਂ 'ਤੇ ਜ਼ੋਰ ਦਿੱਤਾ ਸੀ, ਅਤੇ ਉਹ ਫਿਰ ਉਹਨਾਂ ਨੇ ਤੋਬਾ ਕੀਤੀ। ਜਿਸ ਵੇਲੇ ਇਹ ਨਹੀਂ ਤੁਹਾਡੀ ਗੱਲ ਹੈ ਕਿ PTI ਵਾਲਾ ਕੰਮ ਕੀਤਾ ਹੈ ਉਹਨਾਂ ਨੇ, PTI ਵਾਲਾ ਕੰਮ ਕੀਤਾ ਬਿਮਾਰ ਹੋਵੇ ਨਾਲ ਆਪਣੀ ਰੂਟੀਨ ਦੀ ਦਵਾਈ ਲੈ ਕੇ ਜਾਓ, ਕੋਈ ਕੁਛ ਵੀ ਨੀ ਲੈ ਕੇ ਗਿਆ, ਮੈਂ ਹੈਰਾਨ ਤੁਸੀਂ ਕਹਿਣਾ ਸੀ ਨਾ ਕਿ ਜੀ ਮੈਂ NRO ਨਹੀਂ ਦੂੰਗਾ, ਤੇ ਮੈਂ ਤੁਹਾਨੂੰ ਕੁਝ ਵੀ ਨਹੀਂ ਦੇਣ ਲੱਗਾ, ਮੈਂ ਸਲਾਈਜ਼ ਤੇ ਨਾ ਕੋਈ ਉਹ ਫਟਿਆ ਤਾਂ ਡਿੱਗ ਪਿਆ, ਮੇਰੇ ਕੋਈ ਐਵੇਂ ਨਾਲ ਬੈਠੇ ਸੀ, ਕੋਈ ਇਸੇ ਤਰ੍ਹਾਂ ਐਮਰਜੈਂਸੀ ਚੋਟ ਵੀ ਆਈ। ਅੱਛਾ, ਉਹਨੂੰ ਚੋਟ ਆਈ, ਉਹਦੀ ਪੈਂਟ ਫਟ ਗਈ ਔਰ ਉਹ ਠੀਕ ਠਾਕ ਘੁੱਟਣੇ ਦੇ ਉੱਤੇ ਚੋਟ ਆਈ ਉਸਨੂੰ, ਉਹ ਫਿਰ ਜਿੰਨਾ ਉਸਦੀ ਮਰਮ ਪੱਟੀ ਕੀਤੀ, ਮੇਰੇ ਕੋਲ ਪਾਣੀ ਵੀ ਸੀ, ਮੈਂ ਪਾਣੀ ਉਹਨੂੰ ਪਿਲਾਇਆ, ਉਹਨੂੰ ਤਲੀਆਂ ਛਲੀਆਂ ਮਲੀਆਂ, ਉਹ ਠੀਕ ਠਾਕ ਉਹਨੂੰ ਹੋਸ਼ ਵਿੱਚ ਲਿਆ ਕੇ ਦੇ। ਅੱਛਾ, ਮੈਨੂੰ ਇਹ ਦੱਸੋ ਕਿ ਸਰ ਤੁਸੀਂ ਉੱਥੇ ਵੀ ਰਹੇ ਹੋ, ਇੰਗਲੈਂਡ ਵਿੱਚ ਤੁਸੀਂ ਰਹੇ ਹੋ ਕਾਫੀ ਅਰਸਾ, ਉੱਧਰ ਜਿਹੜੇ ਅਦਬੀ ਤਨਜ਼ੀਮਾਂ ਦਾ ਕੀ ਹਾਲਾਤ ਸਨ ਉਸ ਜ਼ਮਾਨੇ ਜਦੋਂ ਤੁਸੀਂ ਉੱਥੇ ਰਹੇ ਹੋ? ਦੇਖੋ ਜੀ, ਮੈਂ ਸਮਝਾਂ ਕਿ ਸਭ ਖੁਸ਼ ਨਸੀਬੀ ਹੈ ਕਿ ਸਾਡੇ ਜਿਹੜੇ ਇੰਗਲੈਂਡ ਦੇ ਸਾਡੇ ਜਿਹੜੇ ਦੋਸਤ ਨੇ ਨਾ, ਖਾਸ ਤੌਰ 'ਤੇ ਮੀਰਪੁਰ ਦੇ ਰਹਿਣ ਵਾਲੇ HH ਦੇ ਪਿੰਡੀ ਦੇ ਲੋਕ, ਉਹ ਵਤਨ ਕੀ ਯਾਦ ਕਰਨਾ ਬਹੁਤ ਜ਼ਿਆਦਾ, ਹੁਣ ਗੱਲ ਵਤਨਾਂ ਕੀ ਯਾਦ ਕਰਨੇ, ਔਰ ਜਿਹੜੇ ਹੁਣ ਟਰੈਕੇ ਬਦਲੇ ਨੇ ਨਾ, ਹਾਂ ਜਿਹੜੇ ਮੀਰਪੁਰ ਨੇ ਲੋਕ ਨੇ ਨਾ ਜੀ, ਉਹ ਮੀਆਂ ਮੁਹੰਮਦ ਸਾਹਿਬ ਕਿਉਂ ਬਹੁਤ ਯਾਦ ਕਰਨੇ, ਮੀਆਂ ਮੁਹੰਮਦ ਸਾਹਿਬ ਨੇ ਸੈਫੁਲ ਮਲੂਕ ਪੜ੍ਹਨੇ, ਉੱਥੇ ਸ਼ਾਮੀ ਇਕੱਠੇ ਬਹਿਣੇ ਔਰ ਸੈਫੁਲ ਮਲੂਕ ਔਰ ਆਪਣੇ ਇਲਾਕੇ ਨੇ ਗੁਜਰ ਖਾਨ ਨੇ ਸਾਰੇ ਗੁਜਰੀ ਪਹਾੜੀ ਇਹ ਆਪਣੇ ਜਨਾਬ ਸ਼ਹਿਰ। ਵੈਸੇ ਕੋਈ ਵੀ ਬੰਦਾ ਇਸ ਤਰ੍ਹਾਂ ਨਾਲ ਨਾ ਮਿਲਸੀ ਪ੍ਰਦੇਸ਼ ਵਿੱਚ ਜਿਹੜਾ ਆਪਣੇ ਮੁਲਕਾਂ ਯਾਦ ਨਹੀਂ ਕਰਦਾ, ਔਰ ਬ੍ਰਿਸਵੀਰ ਨੇ ਲੋਕਾਂ 'ਚ ਜ਼ਿਆਦਾ ਗੱਲ ਹੈ ਕਿ ਸਮਝ, ਬਿਲਕੁਲ ਬ੍ਰਿਸਵੀਰ ਨੇ ਲੋਕ ਜ਼ਿਆਦਾ ਪੁਰਾਣੇ ਆ ਚੜ੍ਹਨ, ਦੂਰ ਵੀ ਆਉਣ ਉਹਨਾਂ ਕੀ ਜਾ ਕੇ ਅਤੇ ਲੈਣੇ ਮਹਿਮਾਨ, ਮਹਿਮਾਨੀ ਉਹਨਾਂ ਨੇ ਕਰਨੇ, ਨਾ ਰੱਖਣੇ ਪੁਰਾਣੇ ਪੁਰਾਣੇ ਪੈਸੇ ਦੇ ਕੇ ਭੇਜਣੇ ਵਾਪਸ, ਯਕੀਨ ਕਰੋ ਇਹ ਬੜੀ ਗੱਲ ਹੈ। ਅਤੇ ਉਹ ਜਨਾਬ ਉਹਨਾਂ ਨੇ ਫਿਰ ਕੋਈ ਤਨਜ਼ੀਮਾਂ ਵੀ ਬਣਾਈਆਂ ਨੇ, ਸੈਫਲ ਮਲੂਕ ਨੇ ਹਵਾਲੇ ਨਾਲ ਵੀ ਇਕੱਠਾ ਹੋਣੇ ਵਾਸਤੇ, ਚਲੋ ਆਪਣੀ ਜ਼ੁਬਾਨ ਵਿੱਚ ਕੋਈ ਗੱਲ ਬਾਤ ਕਰੇ। ਉੱਤੇ ਹਲਕਰ ਬਾਬੇ ਜ਼ੋਗ ਦਾ ਹੋਣਾ ਇਜਲਾਸ, ਹਲਕੇ ਨਾਲ ਤਾਂ ਨਹੀਂ, ਮਗਰ ਇਹ ਕਿ ਰਲੇ ਬਹਿਣੇ, ਮੁਸ਼ਾਇਰੇ ਕਰਨੇ, ਮੈਂ ਉਹਨਾਂ ਨਾਲ ਮਜ਼ਾਕ ਕੇ ਕਰਨਾ, ਮੈਂ ਉਹਨਾਂ ਕੇ ਆਉਣਾ, ਮੈਂ ਕਿਹਾ ਯਾਰ ਤੁਸਾਂ ਨੇ ਬੱਚੇ ਨੇ ਕੋਈ ਖਤਨੇ ਵੀ ਆਉਣਾ, ਮੁਸ਼ਾਇਰਾ ਨਹੀਂ ਕਹਿੰਦੇ, ਚਾਰ ਬੰਦਾ ਇਕੱਠੇ ਹੋਏ ਨੇ ਮੁਸ਼ਾਇਰਾ ਰੱਖੀ ਕਹਿੰਦੇ, ਮੈਂ ਚੁੱਕ ਕੇ ਕਹਾਣੀ ਨਾ ਆਦਮੀ ਆ, ਮੈਨੂੰ ਤਾਂ ਸਿਰਫ ਵਾਹ ਵਾਹ ਹੀ ਕਰਨੀ ਪੈਣੀ, ਤੁਸੀਂ ਦੇਖੋ ਅਸਲ ਪਠਵਾਰ ਨੇ ਗੁਜਰ ਖਾਨ ਨੇ ਹੈ ਨੇ ਜਨਾਬ ਮਿਰਜ਼ਾ ਸਲੀਮ, ਮਿਰਜ਼ਾ ਮੁਹੰਮਦ ਸਲੀਮ, ਮਿਰਜ਼ਾ ਮੁਹੰਮਦ ਸਲੀਮ, ਮੁਹੰਮਦ ਸਲੀਮ ਮਿਰਜ਼ਾ, ਬਹੁਤ ਉਹ ਜਨਾਬ ਖੂਬਸੂਰਤ ਸ਼ਾਇਰੀ ਕਰਨੇ, ਪੰਜਾਬੀ ਵੀ ਪਟਵਾਰੀ ਵੀ ਪਹਾੜੀ ਵੀ, ਔਰ ਉਹ ਬਹੁਤ ਅਰਸੇ ਤੋਂ ਉੱਥੇ ਗਏ ਔਰ ਬਹੁਤ ਅੱਛੀ ਸ਼ਾਇਰੀ। ਇੰਗਲੈਂਡ ਨਹੀਂ ਕੋਈ ਅਸਾਂ ਕੋਈ ਮਹਿਮਾਨ ਹੀ ਨਹੀਂ, ਕੋਈ ਗੱਲ ਛੁਡਾਓ ਹੁਣ ਛੁਪਾਇਓ ਨਾ, ਇਹ ਅਸੀਂ ਭਾਬੀ ਹੋਰਾਂ ਨਾਲ ਦੱਸਣੇ, ਨਹੀਂ ਉਹਨਾਂ ਨੂੰ ਪਤਾ ਹੈ ਮਹਿਮਾਨ ਹੀ ਕੋਈ, ਉਹਨਾਂ ਨੂੰ ਜਨਾਬ ਪਤਾ ਹੈ। ਅੱਛਾ, ਕਿਉਂਕਿ ਮੈਂ ਉੱਥੇ ਜਾ ਕੇ ਨਾ ਇੱਕ ਰਸਾਲਾ ਕੱਢਿਆ, ਅੱਛਾ ਤਾਦੀਬ ਤਾਦੀਬ, ਔਰ ਦੂਸਰੇ ਤੀਸਰੇ ਸ਼ੁਮਾਰੇ ਤੇ ਮੈਂ ਇੱਕ ਮੁਸ਼ਾਇਰੇ 'ਚ ਗਿਆ, ਉੱਥੇ ਹਫੀਜ਼ ਜੋਹਰ ਸਾਹਿਬ ਸਨ ਅਤੇ ਉੱਥੇ ਜਨਾਬ ਜਾਵੇਦ ਅਖਤਰ ਬੇਰੀ ਸਾਹਿਬ ਸਨ, ਸਲੀਮ ਮਿਰਜ਼ਾ ਸਾਹਿਬ ਸਨ, ਉੱਥੇ ਹਫੀਜ਼ ਜੋਹਰ ਔਰ ਦੋ ਤਿੰਨ ਹੋਰ ਸਾਡੇ ਅਰਸ਼ਦ ਲਤੀਫ ਸਾਹਿਬ ਵੀ ਉੱਥੇ, ਅਰਸ਼ਦ ਲਤੀਫ ਤਾਂ ਲੰਡਨ ਵਿੱਚ ਹੈ ਨਾ, ਅਸਲ ਨੌਰਥ 'ਚ ਜਿਹੜੇ ਨਾ ਮਸ਼ਹੂਰ ਜਿਹੜੇ ਉੱਥੇ ਨੇ ਲੋਕ ਨੇ ਨਾ ਉਹ ਸਨ, ਬੂਟਾ ਰਾਜੇ ਸਾਹਿਬ ਸਨ,
ਉੱਥੇ ਫਿਰ ਦੋ ਤਿੰਨ ਹੋਰ ਬੰਦੇ ਨੇ ਉਹਨਾਂ ਨਾਮ ਨੂੰ ਯਾਦ ਅੱਛਾ ਅਸਾਂ ਆਖਿਆ ਮਹਿਮਾ ਨੇ ਨਾਂ ਸੁਣਾਓ ਤੇ ਰਾਜਾ ਜੀ ਨਹੀਂ ਨਹੀਂ ਸੁਣ ਲਤੀਫ ਸਭਾ ਜੀ ਹੈ ਹੁਣ ਪੀਕ ਪਕੜ ਲੈਣਾ ਥੋੜਾ ਸਮਝ ਆ ਜਾਣਾ ਅੱਛਾ ਉਹ ਕਹਾਣੀ ਸਾਰੇ ਤਸਵੀਂ ਬਣੀ ਹਾਂ ਸਿਆ ਕੋ ਸਬਾਦ ਕੇ ਸਾ ਤੁਸੀਂ ਪ੍ਰੋਣ ਮਰੋੜ ਕੇ ਕਿਤੇ ਕੁਝ ਲਾਈ ਛੋੜੋ ਕੁਝ ਤੇ ਮਿਲ ਗਿਆ ਸੀ ਨਹੀਂ ਮੈਂ ਮੋਰ ਨੇ ਮਾਰੀ ਬਾਹਰ ਚਾਣੀ ਨਾ ਅੱਛਾ ਮੁਸ਼ਾਹਰੇ ਦੇ ਸਾਰੇ ਆਪਣੇ ਪਟਵਾਰੀ ਅੱਛਾ ਉਰਦੂ ਵੀ ਤੇ ਪੰਜਾਬੀ ਬੋਲਣ ਵਾਲੇ ਸਾਰੇ ਸਨ ਉਹ ਫਿਰ ਅਚਾਨਕ ਇਹ ਹੋਇਆ ਕਿ ਜਿਸਲੇ ਮੁਸ਼ਾਹਰਾ ਪੱਕਿਆ ਨਾ ਤੇ ਉਹ ਇੱਕ ਉਹਨਾਂ ਨੇ ਹੈਲਨ ਗੁਡਵੇ ਨੇ ਨਾਮ ਪੁਕਾਰਿਆ ਤੇ ਹੈਲਨ ਗੁਡਵੇ ਔਰ ਜਨਾਬ ਉੱਠੇ ਔਰ ਉਹਨਾਂ ਨੇ ਅੰਗਰੇਜ਼ੀ 'ਚ ਆਪਣੀ ਪੋਇਮ ਸੁਣਾਈ ਵਾਹ ਮੈਂ ਕਿਹਾ ਪਹਿਲਾ ਮੁਸ਼ਾਹਰਾ ਜਿਹਦੇ 'ਚ ਪੰਜਾਬੀ ਪਟਵਾਰੀ ਉਰਦੂ ਹੈ ਨਾਲ ਅੰਗਰੇਜ਼ੀ ਅੱਛਾ ਔਰ ਅੰਗਰੇਜ਼ ਔਰਤ ਅੰਗਰੇਜ਼ ਔਰਤ ਵਾਹ ਔਰ ਉਹ ਜਨਾਬ ਫੈਜ਼ ਮੁਹੰਮਦ ਫੈਜ਼ ਸਾਹਿਬ ਸਾਡੇ ਬੜੇ ਸ਼ਾਇਰ ਨੇ ਉਹਨਾਂ ਉੱਪਰ ਉਹ ਜਨਾਬ ਕੰਮ ਕਰਨੇ ਪਏ ਤਹਿਕੀਕ ਔਰ ਉਹਨਾਂ ਨਾਲ ਤਾਰਫ ਹੋਇਆ ਬੜਾ ਅੱਛਾ ਲੱਗਿਆ ਔਰ ਜਾਵੇਦ ਅਖਤਰ ਬੇਦੀ ਸਾਹਿਬ ਜਿਹੜੇ ਨੇ ਉਹ ਚੂੰਕਿ ਫੈਜ਼ ਸਾਹਿਬ ਦੇ ਮੁਹੱਬਤ ਕਰਨ ਵਾਲੇ ਸਨ ਪ੍ਰੋਗਰੈਸਿਵ ਸਨ ਉਹਨਾਂ ਨੇ ਫਿਰ ਉਹਨਾਂ ਦਾ ਤਾਰਫ ਕਰਵਾਇਆ ਮੁਸ਼ਾਇਰਾ ਮੁਕਿਆ ਅਤੇ ਮੇਰੇ ਕੋਲ ਤੀਸਰਾ ਚੌਥਾ ਸ਼ੁਮਾਰਾ ਸੀ ਤਹਦੀਬ ਨਾ ਉਹ ਅਸਾਂ ਉਹਨਾਂ ਕੀ ਪੇਸ਼ ਕੀਤਾ ਕਿਉਂਕਿ ਉਹ ਬਾਇਲਿੰਗੁਅਲ ਹੈ ਅਤੇ ਫਿਰ ਮੈਂ ਉਹਨਾਂ ਕੀ ਜਦੋਂ ਦੱਸਿਆ ਬੜੇ ਖੁਸ਼ ਹੋਏ ਕਿ ਜਨਾਬ ਕੋ ਬਾਹਰ ਲੈ ਕੇ ਤੁਸੀਂ ਅੰਗਰੇਜ਼ੀ 'ਚ ਵੀ ਸਿਲਸਿਲਾ ਕਰਿਆ ਇੰਤਖਾਬ ਹੈ ਉਹ ਮੈਂ ਪੜ੍ਹਨਾ ਜੀ ਵਤਨੇ ਅਜ਼ੀਜ਼ ਕੇ ਕਾਬਿਲ ਫਖਰ ਸਪੂਤ ਔਰ ਅਜ਼ੀਮ ਸਾਇੰਸਦਾਨ ਡਾਕਟਰ ਅਬਦੁਲ ਕਦੀਰ ਖਾਨ ਦੇ ਨਾਮ ਸਰ ਜੀ ਹੈ ਜੀ ਜੀ ਉਹਨਾਂ ਨੇ ਦੇਖੋ ਨਾ ਜੀ ਅਸਾਂ ਨੇ ਪਾਕਿਸਤਾਨ 'ਤੇ ਕਿਤਨਾ ਮੈਂ ਕਹਿੰਦਾ ਕਿ ਬਹੁਤ ਵੱਡਾ ਅਹਿਸਾਨ ਹੈ ਨਾ ਕਿ ਅੱਜ ਅਸਾਂ ਇੰਡੀਆ ਜਿਹੜਾ ਮੂਜ਼ੀ ਜਿਹੜਾ ਹੈ ਉਸ ਕੋਲੋਂ ਉਸਨੀ ਮਾਰ ਤੋਂ ਬਚੇ ਹਾਂ ਅਤੇ ਉਹ ਐਟਮ ਬੰਬ ਹੈ ਜਿਹੜਾ ਪਾਕਿਸਤਾਨ ਨੇ ਕੁਰਬਾਨੀਆਂ ਲਈ ਅਤੇ ਬਣਾਇਆ ਨਾ ਅਤੇ ਉਸਦੀ ਵਜ੍ਹਾ ਨਾਲ ਹੁਣ ਇੰਡੀਆ ਜਿਹੜਾ ਹੈ ਉਹ ਮਤਲਬ ਹੈ ਕਿ ਪਾਕਿਸਤਾਨ ਸ਼ੁਭਾ ਕੈਸਬ ਮੈਂ ਗੱਲ ਤੁਹਾਡੀ ਕੱਟ ਰਿਹਾ ਮਤਲਬ ਤੁਸੀਂ ਇੰਨੀ ਵੱਡੀ ਸ਼ਖਸੀਅਤ ਦੇ ਨਾਮ ਕੀਤਾ ਨਾ ਤਾਂ ਇੱਕ ਘੰਟੇ ਦਾ ਅਗਰ ਤੁਹਾਡਾ ਇੰਟਰਵਿਊ ਹੋਵੇ ਨਾ ਤਾਂ ਪੂਰੇ ਦਿਨ ਦਾ ਇੰਟਰਵਿਊ ਅਗਰ ਇਹਨਾਂ ਦੀ ਸ਼ਖਸੀਅਤ 'ਤੇ ਅਗਰ ਹੋਵੇ ਨਾ ਤਾਂ ਉਹ ਘੱਟ ਪੈ ਜਾਏਗਾ ਕਿ ਉਹਨਾਂ ਦੀ ਇਤਨੀ ਮੁਤਬਰ ਔਰ ਇਤਨੀ ਜਿਹੜੀ ਹੈ ਨਾ ਕਾਬਲ ਇਤਰਾਮ ਜਿਹੜੀ ਹੈ ਸਾਡੇ ਕੋਲ ਸ਼ਖਸੀਅਤ ਹੈ ਅਤੇ ਇਹ ਤਾਂ ਹੋ ਗਿਆ ਤੁਹਾਡਾ ਸੀੜੀਆਂ ਵਾਲਾ ਪੁੱਲ ਠੀਕ ਹੈ ਜੀ ਇਸ ਕਿਤਾਬ ਵਿੱਚ ਨਾ ਸਭਾ ਜੀ ਇਹਦੇ 'ਚ ਨਾ ਰਵਾਇਤੀ ਕਹਾਣੀਆਂ ਨੇ ਮੈਂ ਜਿਹੜਾ ਮੇਰਾ ਆਪਣਾ ਸੁਣੀ ਠੀਕ ਹੈ ਨਾ ਲੇਕਿਨ ਜਿਹੜਾ ਦੂਸਰੀ ਕਿਤਾਬ ਹੈ ਦੂਸਰੀ ਕਿਤਾਬ ਦਾ ਨਾ ਮੈਂ ਨਵਾਂ ਇੱਕ ਤਜਰਬਾ ਕੀਤਾ ਮੈਂ ਅਸਲ ਸ਼ੁਰੂ ਤੋਂ ਬਾਬਾ ਜੀ ਹੈ ਨਾ ਸਾਦਤ ਹਸਨ ਮੰਟੋ ਉਹਨਾਂ ਕੋਲੋਂ ਬੜਾ ਮੁਤਾਸਿਰ ਹਾਂ ਕਹਾਣੀ ਦੇ ਵਿੱਚ ਨਾ ਖਾਸ ਤੌਰ 'ਤੇ ਜਿਹੜਾ ਜਦੀਦ ਸਾਡਾ ਅਫਸਾਨਾ ਨਾ ਉਹਦੇ 'ਚ ਅਤੇ ਉਸਦਾ ਮੇਰੀ ਦੂਸਰੀ ਕਿਤਾਬ ਦਾ ਨਾਂ ਦੂਸਰਾ ਆਖਰੀ ਖੱਤ ਔਰ ਇਹ ਜਿਹੜੀ ਪੇਂਟਿੰਗ ਹੈ ਇਹ ਵੀ ਜ਼ਰਾ ਮੈਂ ਤੁਹਾਨੂੰ ਦੱਸੀ ਛੋੜਾਂ ਕਿ ਇਹ ਇੱਕ ਗੋਰੀ ਉੱਥੇ ਪੇਂਟਰ ਮਿਲੀ ਉਹਦੀ ਪੂਰੀ ਇੱਕ ਸੀਰੀਜ਼ ਸੀ ਉਸਦਾ ਨਾਂ ਹੈ ਮੈਂ ਇਕਨੋਲੇਜਮੈਂਟ ਕੀਤਾ ਸਪੈਸ਼ਲ ਥੈਂਕਸ ਟੂ ਦਾ ਬ੍ਰਿਟਿਸ਼ ਆਰਟਿਸਟ ਕੈਰਨ ਵਾਕਰ ਟੂ ਅਲਾਓ ਹਰ ਪੀਸ ਆਫ ਆਰਟ ਲੋਂਗਿੰਗ ਔਨ ਦਾ ਟਾਈਟਲ ਆਫ ਮਾਈ ਬੁੱਕ ਇਹ ਜਨਾਬ ਇਹ ਲੋਂਗਿੰਗ ਸੀਰੀਜ਼ ਹੈ ਸਬਬ ਜੀ ਤੁਸੀਂ ਜਿਹੜੇ ਕਹਿ ਰਹੇ ਸੀ ਨਾ ਆਸਤਾ ਆਸਤਾ ਹੁਣ ਸ਼ੁਰੂ ਗੋਰੀਆ ਦੇ ਨਾਲ ਖੁੱਲੇ ਪੈਨ ਆਸਤਾ ਆਸਤਾ ਇਹ ਜਨਾਬ ਉਹਨਾਂ ਨੇ ਕੀ ਤੁਸੀਂ ਅੱਛਾ ਇਹ ਫੋਟੋ ਇਸ ਨੇ ਪੇਂਟਿੰਗ ਨਾਲ ਤੇ ਦੱਸ ਛੜੇ ਨੇ ਹੁਣ ਖੱਤੇ ਨਾਲ ਵੀ ਦੱਸਾਂਗੇ ਕਿਹੜੇ ਪਾਸੋਂ ਆਇਆ ਸਾਬ ਮੈਂ ਕੀਤਾ ਸੀ ਇਹ ਬਾਬਾ ਜੀ ਜਿਹੜੇ ਨਾ ਸਾਦਤ ਹਸਨ ਮੰਟੋ ਇਹਨਾਂ ਨੇ ਜਨਾਬ ਜਨਮ ਦਿਨ ਨੂੰ 100 ਸਾਲ ਪੂਰੇ ਹੋਏ ਸਨ ਜਦੋਂ ਮੈਂ ਕਿਤਾਬ ਲਿਆ ਨਾ 2011 'ਚ ਸਾਦਤ ਹਸਨ ਮੰਟੋ ਕੇ ਨਾਮ ਇਹ ਉਹਨਾਂ ਨੇ ਜਨਮ ਦਿਨ ਦੇ 100 ਸਾਲ ਪੂਰੇ ਹੋਏ ਅੱਛਾ ਤੇ ਉਹਨਾਂ ਦਾ ਨਾਮ ਹੈ ਕੀਤਾ ਜ਼ਬਰਦਸਤ ਦੂਸਰਾ ਆਖਰੀ ਖਤ ਤੇ ਇਹਦੇ ਵਿੱਚ ਮੈਂ ਜਿਹੜੀਆਂ ਕਹਾਣੀਆਂ ਨੇ ਇਹ ਸਭਾ ਜੀ ਇਹ ਜ਼ਰਾ ਜਦੀਦ ਆਪਣੇ ਉਸਤਾਦ ਨੇ ਤਬਾ 'ਚ ਮੈਂ ਲਿਖੀਆਂ ਨੇ ਉਹਨਾਂ ਦਾ ਥੋੜ੍ਹਾ ਜਿਹਾ ਸਟਾਈਲ ਕਹਿ ਲਓ ਅਤੇ ਉਹ ਇਹ ਸੁਣ ਮੈਂ ਇਹ ਤਾਂ ਕਿਹਾ ਕਿ ਇਹਨਾਂ ਨੇ ਫੇਸਬੁੱਕ ਦਾ ਕਵਰ ਫੋਟੋ ਜਿਹੜਾ ਨਾ ਉਸ ਵਿੱਚ ਵੀ ਮੰਟੋ ਹੋਰਾਂ ਆਈ ਫੋਟੋਆਂ ਲੱਗੀਆਂ ਹੈ ਮੰਟੋ ਕਿਉਂਕਿ ਅੱਛਾ ਕੋ ਮੇਰਾ ਜਿਹੜਾ ਤਾਦੀਬ ਰਸਾਲਾ ਨਾ ਉਹ ਫਿਰ ਉਹ ਜਿਹੜਾ ਉੱਥੇ ਮੁਲਾਕਾਤ ਹੋਈ ਸੀ ਹੈਲਨ ਗੁਡਵੇ ਨਾਲ ਗੋਰੀਆਂ ਨੇ ਗੱਲਾਂ ਆਪਣੇ ਸੁਣਾ ਅੱਛਾ ਹਾਂ ਜਿਹੜੀ ਗੋਰੀ ਹੈ ਉਹ ਉੱਥੇ ਦੋਸਤੀ ਹੋਈ ਹੈਲਨ ਗੁਡਵੇ ਨਾਲ ਅੱਛਾ ਹੈਲਨ ਗੁਡਵੇ ਬੇਕ ਵਕਤ ਸ਼ਾਇਰਾਂ ਨੇ ਕਹਾਣੀਕਾਰ ਨੇ ਔਰ ਉਹ ਰਿਸਰਚਰ ਨੇ ਔਰ ਉਹ ਰੇਡੀਓ ਆਰਟਿਸਟ ਨੇ
ਉਹਨਾਂ ਨਾਲ ਜਨਾਬ ਮੁਲਾਕਾਤ ਬਹੁਤ ਜ਼ਬਰਦਸਤ ਰਹੀ। ਅੱਛਾ, ਕਿ ਉਹ ਜਿਹੜਾ ਤਾਦੀਬ ਰਸਾਲਾ ਕੱਢਿਆ ਉਹ ਬੇਦੀ ਸਾਹਿਬ ਵੱਲੋਂ ਉਹਨਾਂ ਨੇ ਨਾਂ ਰੱਖਿਆ। ਚਲੋ ਇਹ ਤਾਂ ਹੋ ਗਈ ਨਾ ਅਦਬੀ ਦੋਸਤੀਆਂ, ਕੋਈ ਸ਼ਾਇਰਾਨਾ ਕਿਸਮ ਦੀਆਂ ਦੋਸਤੀਆਂ ਨੇ ਬਾਰੇ ਚ ਵੀ ਕੋਈ ਰਾਜ਼ ਫਾਸ਼ ਅੱਜ ਕੱਲ੍ਹ ਹੀ ਛੋੜੋ। ਉਹ ਦੱਸਣੇ ਕੋਈ ਨਹੀਂ ਦੱਸਣੇ, ਦੱਸਣ ਬਾਈ ਦੱਸਣ। ਗੱਲ ਇਹ ਕਿ ਦੇਖੋ ਮੈਂ ਤੁਹਾਨੂੰ ਗੱਲ ਦੱਸਾਂ, ਇਹ ਇਜ਼ੇ ਫੇਸਬੁੱਕ ਹੋਏਗਾ ਨਾ ਉੱਤੇ, ਇਜ਼ੇ ਕੀ ਨਾਮ ਤੁਸੀਂ ਦੱਸਿਆ ਇਹਦਾ? ਤੁਸੀਂ ਉਦਾਸ ਹੁੰਦੇ ਹੋ, ਆਪਣੇ ਘਰ ਵਾਲਿਆਂ ਨੂੰ ਯਾਦ ਕਰ ਰਹੇ ਹੋ, ਤੁਸੀਂ ਪਰੇਸ਼ਾਨ ਹੋ ਕਿ ਤੁਹਾਡੇ ਘਰ ਵਾਲਿਆਂ ਨੂੰ ਉਦੋਂ ਫੋਨ ਆਇਆ, ਉਹ ਯਾਦ ਕਰਨੇ ਪਏ, ਵਾਪਸ ਬੁਲਾਉਣੇ ਪਏ, ਤੁਸੀਂ ਰੋਡ ਉੱਪਰ ਜਾਣਾ ਪਿਓ ਨਾ, ਉੱਥੇ ਨੇ ਗੋਰੀਆਂ ਜਨਾਬ ਤੁਹਾਨੂੰ ਉਦਾਸ ਦੇਖ ਕੇ ਨਾ, ਉਹ ਹਾਏ ਮੈਮ ਆਰ ਯੂ ਓਕੇ, ਆਰ ਯੂ ਓਕੇ, ਉਹ ਜਨਾਬ ਤੁਹਾਨੂੰ ਹੈਂਡ ਉਤਾਰ ਕੇ ਨਾ ਮੁਸਕਰਾ ਕੇ ਤੁਹਾਨੂੰ ਹੈਲੋ ਹਾਏ ਕਰਨੇ, ਗ੍ਰੀਟ ਕਰੇ। ਬਸ ਇਹ ਦੋਸਤ। ਅੱਛਾ ਤੁਸੀਂ ਇਹ ਦੇਖੋ ਕਿ ਐਵੇਂ ਵੀ ਅਗਰ ਇੱਕ ਚਿੱਟੀ ਦੁੱਧ ਸੋਹਣੀ ਮੈਮ ਜਿਹੜੀ ਹੈ ਉਹ ਮੁਸਕਰਾ ਕੇ ਤੱਕੇ ਤੇ ਐਵੇਂ ਹੀ ਮੂਡ ਠੀਕ ਹੋ ਜਾਣਾ ਬੰਦਾ ਨਾ। ਮੈਂ ਕਹਾਣੀ ਇਹਦੇ 'ਚ ਲਿਖੀ ਸੀ, ਉਹ ਕਹਾਣੀ ਵੀ ਤੁਹਾਨੂੰ ਮੈਂ ਦੱਸ ਛੋੜਾਂ। ਉਹ ਸਮਝ ਲਓ ਕਿ ਉਹ ਗੋਰਿਆਂ ਦੇ ਦੇਸ਼ 'ਚ, ਫਿਰ ਆਪਣੀ ਕਹਾਣੀ ਹੈ ਤੁਸੀਂ ਦੇਖੋ, ਉਹਦਾ ਨਾਂ ਹੈ ਦੂਸਰੀ ਤਦਫੀਨ। ਦੂਸਰੀ ਤਦਫੀਨ ਜ਼ਿਕਰ ਵੀ ਕੀਤਾ ਤੁਸੀਂ, ਦੇਖੋ ਜੀ ਚੋਪੜਨਾ ਤੇ ਲਾਜ਼ਮੀ ਹੈ, ਤਾਂ ਕੋਈ ਮਸਲਾ ਹੈ ਪਜ਼ੀਰਾਈ ਨਹੀਂ ਤਕਰੀਬ ਵਿੱਚ ਅਗਰ ਮੱਖਣ ਨਾ ਇੰਗਲੈਂਡੋਂ ਆਏ ਸਨ ਲੋਕ, ਯਾ ਨਹੀਂ ਉਹ ਮੀਰਪੁਰ ਤੋਂ ਆਏ ਸਨ ਲੋਕ ਇੰਗਲੈਂਡ ਤੋਂ। ਹਾਂ ਨਹੀਂ ਉਹ ਲੋਕ ਲੋਕਲ ਹੀ ਸੰਸਾਰ ਹੈ, ਮਗਰ ਦੇਖੋ ਕਿ ਸਾਡਾ ਇਹ ਦੇਖੋ ਕਿ ਅਸੀਂ ਗੋਰਿਆਂ ਦੇ ਦੇਸ਼ 'ਚ ਵੀ ਜਾ ਕੇ ਨਾ ਸਾਨੂੰ ਆਪਣੇ ਦੁੱਖ ਨਹੀਂ ਭੁੱਲ ਲਏ। ਤੁਸੀਂ ਦੇਖੋ ਉੱਥੇ ਮੀਰਪੁਰ ਨੇ ਇੱਕ ਕਰੈਕਟਰ ਮਿਲਿਆ ਜਿਸ ਦੀ ਲੱਤ ਕੱਟੀ ਗਈ ਸੀ। ਅੱਛਾ, ਤੇ ਉਹ ਉਸ ਉੱਤੇ ਮੈਂ ਉਹ ਕਹਾਣੀ ਡਿਵੈਲਪ ਕੀਤੀ। ਗੱਲ ਬਾਤ ਜਾਰੀ ਰੱਖੀ। ਹਾਂ, ਅਤੇ ਉਹ ਫਿਰ ਜਿੰਨਾ ਕਿ ਸੂਰਤ ਹਾਲ ਹੈ ਅਤੇ ਜਨਾਬ ਇਹ ਮੇਰੇ ਖਿਆਲ ਤੁਸੀਂ ਚਾਹ ਵੀ ਆ ਗਈ ਹੈ। ਬਿਲਕੁਲ ਆ ਗਈ, ਚਾਹ ਵੀ ਹੈ ਔਰ ਚਾਹ ਵੀ ਹੈ ਤੁਹਾਡੀ ਨਾ, ਕਿਉਂਕਿ ਚਾਹ ਮੈਂ ਤੇ ਜੀ ਰਾਜਾ ਜੀ ਮੈਂ ਤਤੀ ਤਤੀ ਚਾਹ ਨਾ ਪੀਵਾਂ ਨਾ, ਹਾਂ ਤੇ ਗਾਣੇ ਇਹ ਮੇਰੇ ਹੋਠ ਤੇ ਮੂੰਹ ਨਾ ਸੜੇ ਤੇ ਮਜ਼ਾ ਨਹੀਂ ਆਣਾ ਲੱਗਣਾ, ਪਾਣੀ ਪੀਣੀ। ਤੇ ਕੈਸੇ ਸਭ ਕਹਿੰਦੇ ਸਭਾ ਜੀ, ਸਭ ਸੁਣ ਸਭਾ ਸੁਣ, ਇਸ ਵਾਸਤੇ ਤੁਸਾਂ ਦਾ ਨਾਮ ਹੁਣ ਪੈ ਗਿਆ ਨਾ ਸਭਾ ਜੀ, ਰਾਜਾ ਜੀ ਤੇ ਸਭਾ ਜੀ, ਸਰ ਇਹਨਾਂ ਨੇ ਮੇਰਾ ਨਾਮ ਪਾਇਆ ਤਾਂ ਰਾਜਾ ਜੀ, ਮੈਂ ਕਿਹਾ ਸਰ ਮੇਰਾ ਨਾਮ ਕੁਰੈਸ਼ੀ ਹੈ, ਆਪ ਕੁਰੈਸ਼ੀ ਸਭਾ ਜੀ ਆਖੋ, ਤੇ ਕਹਿੰਦੇ ਜੀ, ਕਹਿੰਦੇ ਨਹੀਂ ਜੀ ਰਾਜਾ ਜੀ, ਜਿੰਨੇ ਲੋਕ ਪਿੰਡੀ 'ਚ ਰਹਿੰਦੇ ਨਾ ਉਹ ਰਾਜਾ ਜੀ ਹੀ ਆ, ਅਸੀਂ ਵੀ ਰਾਜਾ ਜੀ। ਸਭਾ ਜੀ ਬਿਸਕੁਟ ਲਓ। ਅੱਛਾ ਸਭਾ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਇਹ ਤਾਂ ਬਿਸਕੁਟ ਜਦੋਂ ਤੱਕ ਡੋਬ ਡੋਬ ਕੇ ਨਾ ਖਾ ਲਓ। ਗੱਲ ਸੁਣੋ ਜੀ, ਤੁਹਾਨੂੰ ਬੜੇ ਮਜ਼ੇ ਦੀ ਗੱਲ ਸੁਣਾਵਾਂ। ਲਓ ਜੀ, ਇਹ ਜਿਹੜੇ ਆਪਣੇ ਤੌਲਾ ਇਸ ਖੇਲਵੀ ਸਾਹਿਬ ਦੇ, ਇਹਨਾਂ ਨੂੰ ਫਰਮਾਇਸ਼ੀ ਮੇਰੇ ਫਰਮਾਇਸ਼ ਦੇ ਗੀਤ ਵੀ ਲਾਈ ਸੁਣੇ, ਅਤੇ ਮੈਂ ਤੁਹਾਨੂੰ ਸੁਣਾਵਾਂ ਕਿ ਉਹਨਾਂ ਨੇ ਇੱਕ ਲਤੀਫਾ ਬੜਾ ਜ਼ਬਰਦਸਤ, ਤੁਹਾਨੂੰ ਪਤਾ ਨਾ ਉਹ ਵੀ ਇੰਗਲੈਂਡ ਜਾ ਕੇ ਸੈਟਲ ਹੋ ਗਏ ਸਨ, ਉਹਨਾਂ ਦੀ ਜਿਹੜੀ ਬੀਵੀ ਬੇਗਮ ਸਾਹਿਬ ਹੈ ਨਾ ਬਾਜ਼ਗਾ, ਉਹ ਵੀ ਉੱਥੇ ਸੈਟਲ ਲੰਡਨ 'ਚ, ਅਤੇ ਉਹ ਬਹੁਤ ਅਰਸੇ ਬਾਅਦ ਨਾ, ਲਤੀਫਾ ਇਹ ਹੈ ਕਿ ਬਹੁਤ ਅਰਸੇ ਬਾਅਦ ਨਾ ਉਹ ਇਸ ਖੇਲ ਗਏ, ਇਸ ਖੇਲ ਜਾ ਕੇ ਨਾ ਕੋਈ ਮੇਰੇ ਖਿਆਲ 15-18 ਸਾਲ ਬਾਅਦ ਗਏ, ਅਤੇ ਉਹ ਤੁਹਾਨੂੰ ਪਤਾ ਕਿ ਉਹ ਆਪਣੇ ਟਰੱਕਾਂ ਦੇ ਜਿਹੜੇ ਡਰਾਈਵਰ ਸਨ ਨਾ ਅੱਡੇ ਦੇ ਉੱਤੇ, ਉਹਨਾਂ ਨਾਲ ਬੈਠਣੇ ਸਨ ਅਤੇ ਦੋਸਤਾਂ ਨਾਲ ਬੈਠ ਕੇ, ਅਤੇ ਉਹ ਉੱਥੇ ਵਾਜਾ ਲੈ ਕੇ ਨਾ ਗਾਣੇ ਗਾਣੇ ਸਨ ਸ਼ੁਰੂ 'ਚ ਸਾਹਮਣੇ ਆਉਣ ਤੋਂ। ਸਹੀ ਹੈ, ਬਿਲਕੁਲ। ਉਹ ਸਾਰੇ ਦੋਸਤ ਇਕੱਠੇ ਹੋ ਗਏ ਕਿ ਜਨਾਬ ਅਤਾਉਲਾ ਸਾਹਿਬ ਆਏ ਨੇ, ਉਹ ਬੈਠ ਕੇ ਉਹਨੂੰ ਚਾਹ ਪੀ ਰਹੇ, ਇਸੇ ਤਰ੍ਹਾਂ ਜਨਾਬ ਉਹ ਪੁੱਛ ਰਹੇ ਨੇ ਕਿ ਯਾਰ ਮੈਨੂੰ ਇਹ ਦੱਸੋ, ਮੈਂ ਕੋਈ 20 ਸਾਲਾਂ ਬਾਅਦ ਜੇ ਆਇਆ, ਮੈਨੂੰ ਦੱਸੋ ਕਿ ਆਪਣੀ ਇਸ ਖੇਲ ਦੇ ਵਿੱਚ ਐਸ ਉਸੇ ਤਰ੍ਹਾਂ ਧੂਲ ਮੱਟੀ ਹੈ, ਕੋਈ ਤਰੱਕੀ ਵੀ ਹੋਈ, ਮੈਨੂੰ ਦੱਸੋ ਕੋਈ ਕੋਈ ਫਰਕ ਆਇਆ ਕਿ ਨਹੀਂ। ਦੋਸਤਾਂ ਨੇ ਕਿਹਾ ਜਨਾਬ ਬਿਜਲੀ ਆਈ ਗਈ, ਰੋਡਾਂ ਦੇਖੋ ਨਵੀਂ ਬਣ ਗਈਆਂ, ਅੱਗੇ ਇੱਕ ਹੋਟਲ ਸੀ ਹੁਣ 10 ਬਣ ਗਏ, ਹੈਂ ਇਹ ਤਰੱਕੀਆਂ ਹੋ ਗਈਆਂ ਜਨਾਬ। ਉਹਨਾਂ ਨੇ ਕਿਹਾ ਨਹੀਂ ਕੁਛ ਹੋਰ ਦੱਸੋ, ਉਹ ਕਹਿੰਦਾ ਜਨਾਬ ਬਸ ਤੁਸੀਂ ਦੇਖੋ ਕਿ ਥੋੜ੍ਹੇ ਰੋਡ ਪੱਕੇ ਹੋ ਗਏ, ਨਵੇਂ ਮਕਾਨ ਲੋਕਾਂ ਨੇ ਬਣਾ ਲਏ, ਕੱਚੇ ਕੋਠੇ ਢਾਹ ਕੇ ਨਵੇਂ ਮਕਾਨ ਬਣਾ ਲਏ, ਇਹ ਤਰੱਕੀ ਤਾਂ ਕਾਫੀ ਹੋ ਗਈ। ਅਤਾਉਲਾ ਖਾਨ ਨੂੰ ਬੜਾ ਵਜ਼ਾਈ ਵੀ ਹੈ, ਬੜਾ ਹੰਸ ਅਤੇ ਹਸਮੁੱਖ ਆਦਮੀ ਹੈ, ਉਹ ਆਪਣੇ ਦੋਸਤਾਂ ਨੂੰ ਪੁੱਛਣਾ, ਅੱਛਾ ਇਹ ਦੱਸੋ ਇਹ ਮੈਂ ਬਿਸਕੁਟ ਡੁਬੋ ਤੁਹਾਨੂੰ ਯਾਦ ਹੈ ਨਾ, ਉਹ ਆਖਣੇ ਜੀ ਹਲੇ ਵੀ ਬਿਸਕੁਟ ਤੁਸੀਂ ਡੁਬੋ ਕੇ ਖਾਣੇ ਹੋ।
ਉਹ ਕਹਿੰਦਾ ਹਾਂ ਹੋਰ ਕੀ ਕਹਿੰਦਾ ਫਿਰ ਖਾਕ ਤਰੱਕੀ ਆ ਗਈ ਉਹਨਾਂ ਨੇ ਅਸਲ ਇਹ ਗਾਲ ਕੱਢੀ ਸੀ ਉਹ ਕਹਿੰਦੇ ਨੇ ਕਿ ਕਮਾਲ ਰਾਜਾ ਜੀ ਮੈਂ ਆਹੀਆਂ ਤਰੱਕੀ ਹੋ ਗਈ ਜਾਂ ਨਾ ਹੋ ਬਿਸਕਟ ਅਸਾਂ ਡਬੋ ਕੇ ਖਾਣ ਜਿਹੜਾ ਮਜ਼ਾ ਜੀ ਲਿਓ ਜਿਹੜਾ ਮਜ਼ਾ ਡਬੋ ਕੇ ਖਾਣ ਦਾ ਉਹ ਹੈ ਹੀ ਸੁੱਕਾ ਖਾਣ ਦਾ ਮੈਡਮ ਤੁਸੀਂ ਪੜ੍ਹਾਉਣੇ ਹੋ ਤੁਹਾਡੇ ਸਟੂਡੈਂਟ ਹਨ ਸਾਰੇ ਤਾਂ ਉਹ ਕੀ ਸੋਚ ਸਨ ਕਿ ਜੀ ਮੈਡਮ ਜਿਹੜੇ ਨੇ ਉਹ ਤਰੱਕੀ ਕੋਈ ਨਹੀਂ ਕੀਤੀ ਮੇਰੇ ਸਾਰੇ ਸਟੂਡੈਂਟ ਪਿੰਡੀ ਬੁਆਏ ਸਨ ਉਹ ਆਪੇ ਬਿਸਕਟ ਡੋਬੀ ਡੋਬੀ ਤੇ ਖਾਣੇ ਭਰਜਾਈ ਹੋ ਰਹੀ ਅਸਾਂ ਪਤਾ ਨੀ ਕੀ ਸਮਝਣ ਕੇ ਅਸਾਂ ਛਾਪਾ ਮਾਰਿਆ ਪਰ ਉਹ ਤੇ ਮਾਸ਼ਾਅੱਲਾ ਖੁਸ਼ ਹੋ ਗਏ ਅਸਾਂ ਵਾਸਤੇ ਕੇਕ ਬਿਸਕਟ ਤੇ ਚਾਹ ਵੀ ਭੇਜੀਏ ਮੈਂ ਆਹਨੀ ਆ ਕਿ ਅਗਰ ਉਹ ਵੀ ਆਵਣ ਉਹਨਾਂ ਨਾਲ ਵੀ ਗੱਪ ਸ਼ਪ ਲਾਈਏ ਹਾਂ ਜ਼ਰਾ ਬੁਲਾ ਕੇ ਲੋ ਨਾ ਕਿ ਅਗਰ ਆਣੇ ਦੇ ਆਓ ਨਾ ਜੀ ਅੱਛਾ ਠੀਕ ਹੈ ਜੀ ਸਰ ਅਕੈਡਮੀ ਆਫ ਲੈਟਰਸ ਕਿਸ ਅਦੀਬਾਂ ਸੇ ਕੋਈ ਕੰਮ ਸ਼ਮ ਕਰ ਰਹੀ ਹੈ ਸਰ ਦੇਖੋ ਜੀ ਸਾਡੇ ਵੇਲੇ ਤੇ ਇਮਤਿਆਜ਼ ਸਾਹਿਬ ਬਹੁਤ ਅੱਛਾ ਕੰਮ ਰਿਹਾ ਤੁਸੀਂ ਵਜੇ ਵੇ ਕਿ ਸਮਝ ਅਗਰ ਅਦਬੀ ਪਰਸਨੈਲਿਟੀਜ਼ ਇਹਨਾਂ ਅਦਾਰਿਆਂ 'ਚ ਹਨ ਫਨੂਨ ਲਤੀਫਾ ਨੇ ਜਿੰਨੇ ਵੀ ਅਦਾਰੇ ਨੇ ਲੋਕ ਵਿਰਸਾ ਹੈ ਅਕੈਡਮੀ ਆਫ ਲੈਟਰਸ ਹੈ ਨੈਸ਼ਨਲ ਬੁੱਕ ਫਾਊਂਡੇਸ਼ਨ ਹੈ ਮੁਕਤਦਰ ਕੌਮੀ ਜ਼ੁਬਾਨ ਹੈ ਇਸ ਤਰ੍ਹਾਂ ਦੇ ਪਾਕਿਸਤਾਨ ਨੈਸ਼ਨਲ ਕੌਂਸਲ ਆਫ ਆਰਟ ਹੈ ਇਸ ਤਰ੍ਹਾਂ ਦੇ ਅਦਾਰਿਆਂ 'ਚ ਅਗਰ ਪੜ੍ਹੇ ਲਿਖੇ ਲੋਕ ਆਉਣ ਉਸ ਸ਼ੋਬੇ ਨਾਲ ਰਿਲੇਟਡ ਲੋਕ ਆਉਣ ਫਿਰ ਉਸ ਸ਼ੋਬੇ ਕੀ ਤਰੱਕੀ ਦੇਣੇ ਕਿਉਂਕਿ ਉਹ ਜਾਣੇ ਹੁਣ ਨਹੀਂ ਹੁਣ ਲਿਖੇ ਪੜ੍ਹੇ ਲੋਕ ਪੜ੍ਹੇ ਲਿਖੇ ਤੇ ਲਿਖੇ ਪੜ੍ਹੇ ਬਣੇ ਉਹਨਾਂ ਲੈਕਚਰਾਂ ਪ੍ਰੋਫੈਸਰਾਂ ਵਿੱਚੋਂ ਹੀ ਕੋਈ ਬਣੇ ਤੁਸਾਂ ਫਿਰ ਉਹ ਸਾਰੀ ਸਮਝ ਆਉਣੀ ਹੈ ਕਿ ਉੱਥੇ ਕੋਈ ਮਸਲਾ ਮਸਾਇਲ ਕਿਹੜੇ ਮੈਂ ਕੁਛ ਲੋਕਾਂ ਨੂੰ ਯਾਦ ਕਰਨਾ ਜਿਹੜਾ ਇਸ ਦੌਰ ਚ ਇਸ ਦੁਨੀਆਂ ਚ ਨਹੀਂ ਰਹੇ ਜ਼ਮੀਰ ਜਾਫਰੀ ਮਰਹੂਮ ਜੀ ਬਿਲਕੁਲ ਹੈ ਔਰ ਡਾਕਟਰ ਸ਼ਫੀਕੁਰ ਰਹਿਮਾਨ ਕਿਤਨੇ ਅੱਛੇ ਮਜ਼ਾਰ ਨਿਗਾਰ ਸਨ ਕੈਸਾ ਖੂਬਸੂਰਤ ਮਜ਼ਾਰ ਲਿਖ ਰਹੇ ਸਨ ਉਹ ਅਸਲ ਨੇ ਚੇਅਰਮੈਨ ਰਹੇ ਫਿਰ ਤੁਸੀਂ ਦੇਖੋ ਕਿ ਪ੍ਰਸ਼ਾਂਤ ਖੜਕ ਸਾਹਿਬ ਵਾਹ ਗੁਲਾਮ ਰੁਬਾਨੀ ਅਗਰੋਂ ਫੋਤ ਹੋ ਗਏ ਖੜਕ ਸਾਹਿਬ ਵੀ ਫੋਤ ਹੋ ਗਏ ਇਹ ਲੋਕ ਤਾਂ ਮਰਹੂਮ ਹੋ ਗਏ ਅੱਲਾ ਜ਼ਿੰਦਗੀ ਦੇ ਵੀ ਇਫਤਖਾਰ ਆਰਿਫ ਸਾਹਿਬ ਨੂੰ ਫਖਰ ਜ਼ੁਮਾਨ ਨੂੰ ਅੱਛਾ ਅਹਿਮਦ ਫਰਾਜ਼ ਸਾਹਿਬ ਚੇਅਰਮੈਨ ਰਹੇ ਉਹ ਵੀ ਫੋਤ ਹੋ ਗਏ ਇਹ ਜਿਹੜੇ ਬਾਕੀ ਨਾਮ ਮੈਂ ਲਿਤੇ ਇਹ ਬੜਾ ਅੱਲਾ ਅੱਲਾ ਜ਼ਿੰਦਗੀ ਦੇ ਨਜ਼ੀਰ ਨਾਜੀ ਸਾਹਿਬ ਸਲੀਮ ਅਖਤਰ ਕਿਆਨੀ ਸਾਹਿਬ ਇਹ ਅਸਲ ਪਠਵਾਰ ਨੇ ਸਨ ਸਲੀਮ ਕਿਆਨੀ ਸਾਹਿਬ ਬੇਹੱਦ ਅੱਛੇ ਆਦਮੀ ਸਨ ਬਹੁਤ ਪੜ੍ਹੇ ਲਿਖੇ ਬਿਊਰੋਕਰੈਟ ਸਨ ਮਗਰ ਉਹ ਸ਼ਹਿਰਾਂ ਅਦੀਬਾਂ ਨਾਲ ਬੜੇ ਅੱਛੇ ਉਹਨਾਂ ਨੇ ਤਾਲੁਕਾਤ ਫਿਰ ਤੁਸੀਂ ਦੇਖੋ ਕਾਸਿਮ ਮਹਿਮੂਦ ਸਾਹਿਬ ਇੱਥੇ ਆਏ ਇਹ ਕਿਤਾਬਾਂ ਦਾ ਛੋਟ ਸਸਤੀਆਂ ਅਸੀਂ ਕਿਤਾਬਾਂ ਛਾਪੀਆਂ ਸ਼ਹਿਰਾਂ ਦੀ ਬਦਲ ਉੱਤੇ ਤੁਸੀਂ ਕੀ ਸਮਝਦੇ ਹੋ ਸਰ ਕਿ ਹੁਣ ਮੌਜੂਦਾ ਹਾਲਾਤ ਵਿੱਚ ਕੀ ਕਰਨਾ ਚਾਹੀਦਾ ਕਿਹੜੇ ਐਸੇ ਸਟੈਪ ਲੈਵੇ ਜਿਹੜੇ ਨਾ ਅਕੈਡਮੀ ਕਿਸੇ ਸ਼ਹਿਰ ਦੀ ਨੂੰ ਲੈ ਦੇਖੋ ਨਾ ਅਗਰ ਕੋਈ ਇੱਕ ਜ਼ੁਬਾਨ ਨਾਲ ਬੰਦਾ ਆ ਜਾਏ ਤਾਂ ਠੀਕ ਨਹੀਂ ਨਾ ਮੈਂ ਸੁਣਿਆ ਕੋਈ ਪੰਜਾਬੀ ਬੰਦਾ ਆ ਰਿਹਾ ਦੇਖੋ ਹੁਣ ਤੁਸੀਂ ਮੇਰਾ ਨਾਮ ਸੁਜੈਸਟ ਨਾ ਕਰ ਦੇਣਾ ਕਿਉਂਕਿ ਮੈਂ ਆਲਰੇਡੀ ਮਸਰੂਫ ਹਾਂ ਨਹੀਂ ਨਹੀਂ ਉਹ ਮੈਂ ਨਹੀਂ ਕਰਨਾ ਉਹ ਦੇਖੋ ਕਿ ਇਹਨਾਂ ਨੂੰ ਲੱਗ ਜਵੇਦ ਸਾਹਿਬ ਨੇ ਨੈਸ਼ਨਲ ਬੁੱਕ ਫਾਊਂਡੇਸ਼ਨ ਅਗਰ ਉਹਨਾਂ ਹਾਂ ਕਿ ਤੋ ਬਹੁਤ ਕੰਮ ਕਰ ਸਕਦੇ ਉਹ ਠੀਕ ਹੈ ਉਹਨਾਂ ਨੂੰ ਫੌਰੀ ਤੌਰ ਤੇ ਇੱਥੇ ਕੋਈ ਚੇਅਰਮੈਨ ਆਏ ਸ਼ਹਿਰ ਦੀ ਹੋਵੇ ਯਾਨੀ ਅਕਾਦਮੀ ਅਦਬੀਆਤ ਵਿੱਚ ਆਪਣਾ ਇਲਾਦਾ ਬੰਦਾ ਹੋਵੇ ਕਿਉਂਕਿ ਇੱਕ ਬੰਦੇ ਆ ਦੋ ਜ਼ਿੰਮੇਵਾਰੀਆਂ ਦਿੱਤੀਆਂ ਅਗਰ ਜੇ ਉਹ ਬਹੁਤ ਟੈਲੈਂਟਡ ਆਦਮੀ ਵਿਚਾਰ ਬਹੁਤ ਜ਼ਿੰਮੇਦਾਰ ਆਦਮੀ ਲੇਕਿਨ ਇਲਾਦਾ ਇਲਾਦਾ ਦੋ ਇਦਾਰੇ ਸਰ ਇਹ ਵੀ ਦੱਸੋ ਨਾ ਕਿ ਇਹ ਬਤਾਓ ਕਿ ਰਾਈਟਰ ਹਾਊਸ ਜਿਹੜਾ ਹੈ ਉਹ ਇਸਲਾਮਾਬਾਦ ਹੀ ਤਾਂ ਬਣਾਇਆ ਨੇ ਲੇਕਿਨ ਪਿੰਡੀ ਜਿਹੜਾ ਨਹੀਂ ਬਣਾਇਆ ਨੇ ਪਿੰਡੀ ਵਾਲਿਆਂ ਨਾਲ ਕੀ ਇਹਨਾਂ ਦੀ ਖਾਸ ਜਿਹੜੀ ਖਾ ਰਹੀ ਹੈ ਕੀ ਮਸਲਾ ਨੈਸ਼ਨਲ ਪਿੰਡੀ ਆਰਟ ਕੌਂਸਲ ਹੈ ਉਹਨਾਂ ਕੋਲ ਕਾਫੀ ਜਗ੍ਹਾ ਹੈ ਉਹ ਐਕਸਪੈਂਡ ਕਰ ਸਕਦੇ ਨੇ ਉਹਦੇ 'ਚ ਰਾਈਟਰਸ ਨੂੰ ਅਸੀਂ ਉਹਨਾਂ ਨਾਲ ਮਿਲੇ ਸੀ ਅੱਛਾ
ਤੇ ਮਗਰ ਇਹ ਹੈ ਕਿ ਉਹ ਵਾਇਰਲ ਰਾਈਟਰਸ ਨੂੰ ਉਹਨਾਂ ਨੇ ਬੜਾ ਅਲਾਉ ਕੀਤਾ ਹੈ। ਕਿੰਨੇ ਕਿੱਥੇ ਕੀਤਾ ਹੈ? ਇਹ ਆਰਟ ਕੌਂਸਲ ਵਿੱਚ ਤੁਸੀਂ ਬੈਠ ਸਕਦੇ ਹੋ। ਤੇ ਸਰ ਉਹ ਮਤਲਬ ਦੇਖੋ ਨਾ, ਹੁਣ ਵੀ ਪ੍ਰੈਸ ਕਲੱਬ ਵਿੱਚ ਕੋਈ ਬੈਠਣ ਦੀ ਜਗ੍ਹਾ ਨਹੀਂ, ਕੋਈ ਉਹ ਕੋਈ ਉੱਥੇ ਕੋਈ ਪ੍ਰੈਸ ਕਲੱਬ ਨਹੀਂ, ਆਰਟ ਕੌਂਸਲ ਦੀ ਗੱਲ ਕਰ ਰਹੇ। ਅੱਛਾ, ਰਾਵਲਪਿੰਡੀ ਹੈ ਵਾਲੇ। ਅੱਛਾ ਅੱਛਾ, ਜਿਹੜੀ ਪਿਛਲੀ ਗਵਰਨਮੈਂਟ ਸੀ ਉਹਨਾਂ ਨੇ ਬੜਾ ਮਾਸ਼ਾਅੱਲਾ ਕੰਮ ਕੀਤਾ ਹੈ, ਔਰ ਹੁਣ ਇਹ ਕੋਈ ਗਵਰਨਮੈਂਟ ਨੇ ਵੀ ਅਲਾਓ ਕੀਤਾ ਹੋਇਆ, ਤੁਸੀਂ ਜਾ ਕੇ ਉੱਥੇ ਬੜਾ ਕੰਮ ਹੋ ਰਿਹਾ, ਐਕਸਪੈਂਸ਼ਨ ਵੀ ਹੋ ਰਹੀ ਹੈ, ਉਸ ਨੂੰ ਫਰਦਰ ਡਿਵੈਲਪ ਕਰ। ਅੱਛਾ, ਉਹਨਾਂ ਨੇ ਇਸ ਜਗ੍ਹਾ ਜਗ੍ਹਾ ਦੇ ਰਾਵਲਪਿੰਡੀ ਹੀ ਦੇਣਾ। ਅੱਛਾ ਅੱਛਾ, ਠੀਕ ਕਲੱਬ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਇਹ ਇਸਲਾਮਾਬਾਦ ਰਾਈਟਰ ਹਾਊਸ ਹੈ ਨਾ, ਉਹਦੇ ਵਿੱਚ ਵੀ ਇਹ ਕਰਨਾ ਚਾਹੀਦਾ ਕਿ ਬਾਹਰ ਦੇ ਲੋਕਾਂ ਨੂੰ ਉੱਥੇ ਰੈਜ਼ੀਡੈਂਸ਼ੀਅਲ 8-10 ਕਮਰੇ ਨੇ, ਉਹ ਦੇਣ ਦੀ ਬਜਾਏ ਰਾਈਟਰਸ ਨੂੰ ਦੇਣਾ ਚਾਹੀਦਾ ਹੈ, ਸਸਤੇ ਦਮ ਨੂੰ ਉੱਥੇ ਉਹਨਾਂ ਨੂੰ ਕਮਰੇ ਮਿਲਣੇ ਚਾਹੀਦੇ, ਜਿਹੜੇ ਬਾਹਰੋਂ ਲੋਕ ਆ ਕੇ ਰਹਿੰਦੇ ਨਾ। ਰੈਨੋਵੇਸ਼ਨ ਹੈ ਉੱਥੇ ਹੋਣੀ ਜ਼ਰੂਰੀ। ਸਰ ਉਹ ਕਹਿੰਦੇ ਨੇ, ਇਹ ਵੀ ਸੁਣਨ 'ਚ ਆਇਆ ਕਿ ਜੇ ਰੀਜਨਲ ਲੈਂਗੁਏਜਿਸ ਹਨ ਨਾ, ਉਹਨਾਂ ਨੂੰ ਉਸ ਤਰ੍ਹਾਂ 'ਚ ਸਪੋਰਟ ਨਹੀਂ ਕਰ ਰਹੇ, ਮਸਲ ਉਰਦੂ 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 ਹੀ ਹੋ ਰਹੀ ਹੈ। ਜਿਹਨੇ ਰੀਜਨਲ ਲੈਂਗੁਏਜਿਸ ਉੱਥੇ ਹੈ ਕਿ ਉੱਥੇ ਅਦਾਰੇ ਬਣੇ ਨੇ, ਕਰਾਚੀ, ਕੋਲਟਾ, ਲਾਹੌਰ, ਪਿਸ਼ਾਵਰ। ਸਰ ਠੀਕ ਹੈ, ਰੱਖੋ, ਠੀਕ ਹੈ ਸਰ, ਬਹੁਤ ਸ਼ੁਕਰੀਆ। ਉਹ ਉੱਥੇ ਬਣੇ ਨੇ ਅਦਾਰੇ, ਉੱਥੇ ਹੈ ਕਿ ਉੱਥੇ ਵੀ ਕੋਈ ਰਾਈਟਰਸ ਨੂੰ ਲਾਓ। ਮਸਲ ਕੋਲਟਾ ਦੇ ਵਿੱਚ ਸਾਡਾ ਦੋਸਤ ਹੈ ਮੁਰਾਦ, ਅਫਜ਼ਲ ਮੁਰਾਦ, ਬਹੁਤ ਬੜਾ ਰਾਈਟਰ ਹੈ, ਮਾਸ਼ਾਅੱਲਾ ਬਹੁਤ ਅੱਛਾ ਕੰਮ ਕਰ ਰਿਹਾ ਹੈ। ਤੁਸੀਂ ਦੇਖੋ ਕਿ ਸਾਡੇ ਬਲੋਚਿਸਤਾਨ, ਕੇ ਪੀ ਕੇ, ਔਰ ਪੰਜਾਬ, ਔਰ ਫੈਡਰਲ, ਔਰ ਇਸ ਤਰ੍ਹਾਂ ਦਾ, ਲੇਕਿਨ ਉੱਥੇ ਬਲੋਚਿਸਤਾਨ ਦੇ ਵਿੱਚ ਵਾਹਿਦ ਉਹਨਾਂ ਨੇ ਉਸ ਬੰਦੇ ਨਾਲ ਜ਼ਬਰਦਸਤ ਕੀਤਾ ਹੈ ਕੰਮ। ਇਸੇ ਤਰ੍ਹਾਂ ਆਸਿਮ ਭੱਟ ਸਾਹਿਬ ਨੇ ਲਾਹੌਰ ਵਿੱਚ, ਪੰਜਾਬ ਵਿੱਚ, ਉੱਥੇ ਬੜਾ ਕੰਮ ਕਰ ਰਹੇ। ਅੱਛਾ, ਬੁਲਾਓ ਨਾ ਜ਼ਰਾ ਭਾਬੀ ਹੋਰਾਂ, ਬੁਲਾਓ ਨਾ ਜ਼ਰਾ, ਉਹਨਾਂ ਕੋਲੋਂ ਵੀ ਤਾਂ ਕੋਈ ਰਾਜ਼ ਦੀਆਂ ਗੱਲਾਂ ਪੁੱਛਾਂ ਸੀ। ਜੀ ਨਾਇਆ ਬਾਪ ਆਏ ਨਾ, ਨਾਇਆ ਬੇਗਮ ਜਲਦੀ ਸੇ ਆਏ, ਬਲਕਿ ਵਜਾ ਬਲੋਚ ਕੋਲੋਂ ਪੁੱਛੋ, ਮੇਰਾ ਬੇਟਾ ਹੈ 6.5 ਸਾਲ ਦਾ, ਜਿਹਨੇ ਤੁਹਾਡੇ ਅੱਗੇ ਦਰਵਾਜ਼ਾ ਮੇਰੇ ਨਾਲ ਖੋਲਿਆ ਸੀ, ਫਿਰ ਮੈਂ ਵੀ ਆ ਗਿਆ, ਮੈਂ ਕਿਹਾ ਪਤਾ ਨਹੀਂ ਕੌਣ ਦੋਸਤ ਆਏ ਨੇ। ਨਹੀਂ ਉਹ ਕਹਿਣਾ ਪਹਿਲੇ ਗਲਤ ਗੱਲ ਮਾਰ ਛੱਡੀ ਨਾ। ਵੈਸੇ ਇਹਨਾਂ ਦੇ ਬਾਰੇ ਤੁਸੀਂ ਦੱਸਾਂ, ਇਹ ਬਹੁਤ ਵੱਡੇ ਅਫਸਰ ਲੱਗੇ ਹਨ, ਮੁਕਤਦਰਾ ਕੌਮੀ ਜ਼ਬਾਨ ਜਿਹੜਾ ਪਰੋਵੇ ਉਰਦੂ ਦਾ ਇਦਾਰਾ ਨਾ ਉਸ ਵਿੱਚ, ਔਰ ਮਾਸ਼ਾਅੱਲਾ ਬੜੇ ਪੜ੍ਹੇ ਲਿਖੇ ਹਨ, ਔਰ ਪਹਿਲੇ ਸ਼ੇਰੋ ਸ਼ਾਇਰੀ ਵੀ ਕਰਨੇ ਰਹੇ, ਅਦਬ ਨਾਲ ਵੀ ਉਹਨਾਂ ਨਾਲ ਤਾਲੁਕ ਪਿਆ ਹੈ। ਫਿਰ ਉਸ ਤੋਂ ਬਾਅਦ ਬਸ ਸ਼ਾਦੀ ਕੀਤੀ, ਛੋਟਾ ਜਿਹਾ ਬੱਚਾ ਹੀ ਸਸਤੇ, ਹੁਣ ਉਹ ਕੰਮ ਛੋੜਿਆ ਹੈ, ਔਰ ਅਸਾਂ ਤੋਂ ਜ਼ਿਆਦਾ ਪੜ੍ਹੇ ਲਿਖੇ ਹਨ ਜਨਾਬ, ਅਸਾਂ 2 MA ਕੀਤੇ ਅਤੇ 3rd MA ਸ਼ੁਰੂ ਕਰ, ਅਸੀਂ ਤਾਂ ਲਿਖੇ ਪੜ੍ਹੇ ਹਨ, ਉਹ ਤਾਂ ਪੜ੍ਹੇ ਲਿਖੇ ਪੜ੍ਹੇ ਹਾਂ, ਅਤੇ ਉਹ ਇਹਨਾਂ ਦੇ ਇਹ ਜ਼ਰਾ MA ਕਿਹੜੇ ਕਿਹੜੇ ਕੀਤੇ ਨੇ ਆਪੇ ਇੱਕ ਵਾਰੀ ਦੱਸਣ ਤਸਦੀਕ। ਪਹਿਲਾ MA ਕਿਸ ਮੈਂ ਕੀਆ? ਪਹਿਲਾਂ ਵੀ ਮੇਰਾ ਯੂਰਪੀਅਨ ਹਿਸਟਰੀ ਮੈਂ, ਜਿਸ ਦਾ ਮੈਥ ਕੌਮ ਮੈਂ ਹੈ, ਔਰ ਅਬ ਮੈਂ MA ਉਰਦੂ ਕਰਦੀ ਹਾਂ, ਮੇਰਾ ਲਾਸਟ ਸਮੈਸਟਰ ਚੱਲ ਰਿਹਾ। ਠੀਕ ਠੀਕ। ਅੱਛਾ, ਵੈਸੇ ਇਹਨਾਂ ਦਾ ਤਾਲੁਕ ਵੀ ਜਿਹੜਾ ਅਜ਼ਾਰੇ ਨੀ ਬੈਲਟ ਹੈ ਨਾ, ਪਿਸ਼ੋਰ ਵਾਲੀ ਜਿਹੜੀ ਅਸਲੀ ਅਜ਼ਾਰੇ ਨੀ ਜ਼ਬਾਨ ਹੈ, ਇਹਨਾਂ ਦਾ ਤਾਲੁਕ ਵੀ ਉਸ ਨਾਲ ਹੀ ਹੈ, ਲੇਕਿਨ ਉਹਨੇ ਨਾ ਬਾਅਦ ਤੱਕ ਲੋਕ ਬਚਪਨ ਤੋਂ ਹੀ ਜ਼ਿਆਦਾ ਉਰਦੂ ਬੋਲਣ, ਜਾਂ ਮਾਹੌਲ ਇਸ ਤਰ੍ਹਾਂ ਨਾਲ ਰਿਹਾ ਨਾ ਕਿ ਉਰਦੂ ਅੰਗਰੇਜ਼ੀ ਵਾਲਾ ਮਾਹੌਲ ਹੀ ਰਿਹਾ, ਅਤੇ ਫਿਰ ਇਸ ਵਜ੍ਹਾ ਨਾਲ ਉਹ ਵਾਲੀ ਜਿਹੜੀ ਇਨਕੋ ਜ਼ਬਾਨ ਹੈ ਉਹ ਇਤਨਾ ਪ੍ਰੈਕਟਿਸ ਨਹੀਂ। ਮੇਰੀ ਤਰ੍ਹਾਂ ਛੱਪੀ ਛੱਪੀ ਕੇ ਬੋਲਣੇ ਹਾਂ ਤੁਸੀਂ, ਹਾਂ ਸ਼ੀਸ਼ੇ ਦੇ ਥਲਕੇ ਜਾਂ ਕਿਸੇ ਜਿਸ ਤਰ੍ਹਾਂ ਕੋਈ ਬੰਦਾ ਚੰਗਾ ਆਖਨੇ ਉਹ ਸੜਨਾ ਹੀ ਨਾ, ਵਾ ਆਪਣੀ ਜ਼ਬਾਨ ਅੱਛੀ ਆਖਨੇ ਉਹ ਸੜਨਾ। ਅੱਛਾ, ਕਹਿੰਦੇ ਨੇ ਕਿ ਭਾਈ ਗਾਲਾਂ ਸ਼ਾਲਾਂ ਜਿਹੜਾ ਕੱਢਦਾ ਨਾ ਬੰਦਾ, ਬੰਦਾ ਗਾਲ ਹਮੇਸ਼ਾ ਆਪਣੀ ਜ਼ਬਾਨ ਵਿੱਚ ਕੱਢਦਾ, ਤੇ ਗਿਣਤੀ ਹਮੇਸ਼ਾ ਆਪਣੀ ਜ਼ਬਾਨ ਵਿੱਚ ਕੱਢਦਾ। ਸਹੀ ਗੱਲ, ਇਹ ਬਿਲਕੁਲ ਸਹੀ ਗੱਲ। ਤੋ ਭਾਬੀ ਕੋਈ ਕੋਈ ਆਪਕੋ ਕੈਸਾ ਕਿ ਇਹ ਜੋ ਅਫਸਾਨੀ ਮਜਮੂਏ ਪੜ੍ਹੇ ਹੋਏ ਇਨਮੇ ਸੇ ਕੌਨ ਸੀ ਕਹਾਣੀ ਪਸੰਦ ਹੈ? ਨਹੀਂ ਪਸੰਦ ਵੋ ਵੀ ਬਤਾ ਦੇ, ਖੈਰ ਹੈ, ਜੋ ਨਹੀਂ ਪਸੰਦ ਵੋ ਬਤਾ। ਕੌਨ ਸੀ ਕਹਾਣੀ ਬਿਲਕੁਲ ਨਹੀਂ ਪਸੰਦ ਆ, ਮੈਂ ਬਸ ਕੱਢੀ ਛੁੜਾ ਇਸ ਚੋਂ। ਨਾ ਪਸੰਦ ਜੋ ਹੈ ਵੋ ਮੁਝੇ ਹਕੀਮ ਜੀ ਹੈ। ਉਹ ਹਕੀਮ ਜੀ ਵਾਲਾ ਹੈ। ਨਬਾਜ ਜੋ ਹੈ ਵੋ ਵੀ ਵਾਲਾ ਅਫਸਾਨਾ ਜੋ ਹੈ ਨਾ, ਜਿਸਮੋ ਨਬ ਨਬ ਜੋ ਹੈ। ਹਾਂ, ਜੋ ਪਸੰਦ ਹੈ ਉਨਮੇ ਸੇ ਮੁਝੇ ਜੋ ਹੈ ਸਬਸੇ ਜ਼ਿਆਦਾ ਦੂਸਰਾ ਹਾਲ ਔਰ ਦੂਸਰਾ ਅਫਰੀਕਾ। ਦੂਸਰਾ
ਇਹ ਕੈਸਰ ਸਾਹਿਬ ਕੋਲੋਂ ਮੈਂ ਪੁੱਛਣਾ ਚਾਹੁੰਦਾ ਕਿ ਜੀ ਇਹ ਦੂਸਰਾ ਆਖਰੀ ਇਹ ਖਤ ਤਾਂ ਤੁਸੀਂ ਭੇਜ ਦਿੱਤਾ ਨਾ ਆਖਰੀ ਖਤ ਕਹਿ ਕੇ ਅਤੇ ਦੂਸਰਾ ਆਖਰੀ ਖਤ ਕੀ ਹੁੰਦਾ ਨਾ ਕਿਉਂਕਿ ਉਮੀਦ ਤਾਂ ਫਿਰ ਜਾਣ ਮਤਲਬ ਅਫਸਾਨੀ ਨਾ ਦੇਣਾ ਨਹੀਂ ਆਇਆ ਨਾ ਸਹੀ ਇਹ ਹੀ ਅਫਸਾਨਾ ਸੀ ਨਾ ਇਹ ਖੁਦ ਇੱਕ ਬਜਾ ਤੇ ਖੁਦ ਅਫਸਾਨਾ ਦੂਸਰੀ ਗੱਲ ਇਹ ਕਿ ਇਹਨਾਂ ਦੇ ਅਫਸਾਨੇ ਜਿਹੜੇ ਭਾਬੀ ਹੋਰੀ ਕਹਿ ਰਹੇ ਨਾ ਕੀ ਮਤਲਬ ਉਹ ਅਫਸਾਨਾ ਜਿਹੜਾ ਨਾ ਇਹ ਹਲਕਾ ਵਾਪਿਸ ਉਹ ਪੜਿਆ ਸੀ ਅਸੀਂ ਨਾ ਉਸ 'ਤੇ ਆਮ ਬੜੀ ਤਾਰੀਫ ਵੀ ਹੋਈ ਸੀ ਬੜਾ ਉਸ 'ਤੇ ਨਾ ਹੁਣ ਮੈਂ ਉਸ ਵਕਤ ਦਾ ਪੜਿਆ ਮੈਨੂੰ ਹੁਣ ਸਾਰਾ ਯਾਦ ਹੈ ਹਾਂ ਪਹਿਲੀ ਕਿਤਾਬ ਹੋਈ ਨਾ ਫਿਰ ਇਹਨਾਂ ਦੀ ਇੱਕ ਕਿਤਾਬ ਮੈਂ ਪੁਰਾਣੀ ਗੱਲ ਕਰਾਂ ਖਿੜਕੀ ਖੁੱਲ੍ਹੀ ਖਿੜਕੀ ਹੈ ਖੁੱਲ੍ਹੀ ਖਿੜਕੀ ਵੀ ਉਸੀ 'ਚ ਹੀ ਹੈ ਇਹ ਅਸੀਂ ਹਲਕਾ ਬਾਬੇ ਜ਼ੋਕ ਹੀ ਪੜ੍ਹੇ ਇਹ ਪਹਿਲੇ ਛਪੇ ਸੀ ਓਵਰਸੀਜ਼ 94 95 ਚਿੱਟਾ ਬਾਗ ਲੱਗ ਰਿਹਾ ਕੈਸਰ ਸਾਹਿਬ ਤੁਸੀਂ ਨਾਮ ਤੇ ਕੋਈ ਚੰਗਾ ਰੱਖੋ ਨਾ ਮਤਲਬ ਕੋਈ ਗ੍ਰੀਨ ਬਾਗ ਰੱਖੋ ਉਸਦਾ ਕੋਈ ਨੀਲਾ ਪੀਲਾ ਕਰੋ ਉਹ ਕਾਲਾ ਬਾਗ ਕਿਉਂ ਕਰੇ ਸਭ ਬਾਗ ਦਰ ਗੱਲ ਖੜੀ ਨੇ ਤੇ ਫਿਰ ਪੀਟੀਆਈ ਦਾ ਆਣ ਲੱਗੇ ਨਹੀਂ ਸਾਸ ਤੇ ਮੇਰਾ ਖਿਆਲ ਹੈ ਕਿ ਹੁਣ ਬਸ ਰਹਿਣ ਦੇ ਵਾਲਾ ਰਹਿਣ ਐਸੀ ਗੁਫ਼ਤਗੂ ਬੰਦ ਕਰੋ ਤੁਸੀਂ ਰਹਿਣ ਦੇ ਔਰ ਨੋਵਲ ਵਾਸਤੇ ਜੀ ਅਸਾਂ ਨੇ ਬਹੁਤ ਤੁਸਾਂ ਨਾਲ ਅੱਛੇ ਨੇਕ ਤਮਨਾਵਾਂ ਤੁਸੀਂ ਇਤਨਾ ਟਾਈਮ ਤੇ ਦੇਨੇ ਹੋ ਘਰ ਬੈ ਕੇ ਤੁਸਾਂ ਲਿਖਨੇ ਪਏ ਬਹੁਤ ਸਾਰੇ ਫੰਕਸ਼ਨ ਛੋੜ ਦੇਨੇ ਹੋ ਬਹੁਤ ਸਾਰੀਆਂ ਚੀਜ਼ਾਂ ਛੋੜ ਦੇਨੇ ਹੋ ਜ਼ਰੂਰੀ ਛੋੜਨੀ ਪੈਣੀ ਹੈ ਲੇਕਿਨ ਸੋ ਕੰਮ ਕਰਨੇ ਪਏ ਔਰ ਸਵਾਲ ਕੀਤਾ ਸੀ ਮੇਰਾ ਖਿਆਲ ਜਵਾਬ ਹੀ ਦੇ ਦਿਆ ਤੁਸੀਂ ਕਿਹਾ ਸੀ ਬਈ ਪਹਿਲਾ ਖਤ ਤੇ ਹੁੰਦਾ ਹੈ ਦੂਸਰਾ ਖਤ ਕੀ ਹੈ ਤੇ ਇਮਤਿਹਾਨ ਸਾਹਿਬ ਗੱਲ ਜ਼ਰੂਰੀ ਕਰ ਲਈ ਕਿ ਜ਼ਰੂਰੀ ਨਹੀਂ ਕਿ ਹਰ ਖਤ ਨਾਲ ਜਵਾਬ ਅੱਛੇ ਤੇ ਜਵਾਬ ਨਾ ਅੱਛੇ ਤੇ ਫਿਰ ਦੂਸਰਾ ਲਿਖਣਾ ਪੈਣਾ ਹਾਂ ਆਖਰੀ ਕਿਉਂ ਨਾ ਹੋਵੇ ਤੇ ਫਿਰ ਉਹ ਉਸਦੇ ਬਾਅਦ ਵੀ ਲਿਖਿਆ ਸੀ ਜਾਂ ਨਹੀਂ ਨਹੀਂ ਉਹ ਗੱਲ ਹੈ ਕਿ ਜਵਾਬ ਆਇਆ ਜਵਾਬ ਮਿਲ ਮਕਤੂਬ ਲੈਣਾ ਪਤਾ ਹੀ ਕੋਈ ਨਹੀਂ ਹੈਗਾ ਓਏ ਹਾਏ ਕਿਉਂ ਲਿਖਿਆ ਖਤ ਦਿਲ ਕੀ ਬਸਤੀ ਹੈ ਠੀਕ ਹੈ ਬੜਾ ਸਿੰਬੋਲਿਕ ਹੈ ਨਾ ਨਾ ਕਰਨੇ ਉਹ ਵਿੱਚ ਪੂਰੇ ਸ਼ਾਇਰ ਆ ਤੁਸੀਂ ਸ਼ਾਇਰੀ ਕੀਤੀ ਮਾੜੇ ਕੋਲ ਪੁੱਛਣੇ ਪਏ ਯਕੀਨ ਕਰੋ ਮੈਂ ਸ਼ਾਇਰਾਂ ਨੂੰ ਦੱਸਣਾ ਯਾਰ ਇਸ ਮਿਸਰ ਨੂੰ ਇੰਜ ਕਰ ਲੋ ਮਨ ਜਾ ਹੁਣ ਸੁਣਾਓ ਨਾ इनकी गजल बहुत जबरदस्त है जो इन्होंने मुझे सुनाई है आप हमें सुना दें नहीं मुझे याद नहीं है क्योंकि ये बहुत कम सुनाते हैं और मेरी ख्वाहिश होगी कि अभी भी आपको सुनाए चलो हूं तो बस हूं तू सिफारिश आ गई वाद तो सुनानी पैसी ना ਪਤਾ ਕਿਆ ਉਹਦੇ ਅਸਲ ਚ ਦੋ ਤਿੰਨ ਸ਼ੇਰ ਉਹ ਜੋ ਵੀ ਹੈ ਸਰ ਇੱਕ ਸ਼ੇਰ ਵੀ ਹੈ ਦੋ ਤਿੰਨ ਸ਼ੇਰ ਸੁਣਾਓ ਹੋਰ ਵੀ ਹੋਣੀ ਹੈ ਗਜ਼ਲ ਲਿਖਣੀ ਹੁੰਦੀ ਚਲੋ ਉਸ ਨਾਲ ਤੇ ਮੈਂ ਇੱਕ ਗਜ਼ਲ ਨੇ ਦੋ ਸ਼ੇਰ ਕੇ ਦਰਦ ਦਿਲ ਫਿਰ ਕਿਆ ਹੈ ਯਾਰੋ ਇੱਕ ਅਜ਼ਾਬੇ ਜ਼ਿੰਦਗੀ ਦਰਦ ਦਿਲ ਫਿਰ ਕਿਆ ਹੈ ਯਾਰੋ ਇੱਕ ਅਜ਼ਾਬੇ ਜ਼ਿੰਦਗੀ ਹੈ ਬੜੀ ਮਾਯੂਸ ਕੁਨ ਤਾਬੀਰ ਖਾਬੇ ਜ਼ਿੰਦਗੀ ਜ਼ਿੰਦਗੀ ਕਾ ਕੋਈ ਵੀ ਮਜ਼ਮੂਨ ਸਮਝ ਆਤਾ ਨਹੀਂ ਜ਼ਿੰਦਗੀ ਕਾ ਕੋਈ ਵੀ ਮਜ਼ਮੂਨ ਸਮਝ ਆਤਾ ਨਹੀਂ ਕਿਆ ਕਹੂੰ ਕਿਤਨੀ ਹੈ ਪੇਚੀਦਾ ਕਿਤਾਬੇ ਜ਼ਿੰਦਗੀ ਬਹੁਤ ਅੱਛਾ ਜੀ ਅਬਲਾ ਪਾ ਤਿਸ਼ਨਾ ਲਬ
दिल की तसली के लिए अबला पा तिश्न लग दिल की तसली के लिए जिस तरफ पहुंचे नजर आया उसरा दे जिंदगी बहुत अच्छा बहुत अच्छा और एक गजल ने शेर सा और एक शेर गजल जड़ी ने पसंद है उसका मक्का और एक शेर में दूसरा मिसरा पहले आप नजर में याद नहीं आ रहे कि गुजर चली है कश्तियां सारी और किनारा है तना थोड़ा सा पॉज कर रहे हैं तो आपको याद आ जाएगी जिंदगी सराय मुसाफिर पर